जस पंजाबी देखते हुए सारे दर्शकों ने मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारयां नू प्रोग्राम दे विच वेलकम अज मैं एक बारी फिर जो एक मुद्दा साडे सारयां लई इस वेले सब तो अहम बनिया होया है ओदी गल करांगी लेकिन मैं थोड़ी जी तुहाडे नाल डिफरेंट एंगल डिफरेंट डिस्कशन करना चाहुंदी हां इस किसानी मुद्दे नू लैके किसानी मोर्चे नू लैके अज ये संघर्ष 100 तो वध दिनों तो दिल्ली के आले दुआले चल रहा है ये जो प्रोटेस्ट इन तीन बिल्स के खिलाफ तीन लॉज कानूनों के खिलाफ चल रही है काफ़ी महीनों तो हुण समर दे विच जून दे विच इन्हां नू इंडिया के प्रेजिडेंट ने एक अनयूजुअल ते आपां अनडेमोक्रेटिक प्रोसैस कह सकते हैं दे राही इन्हां नू कानून बनाया सी कानूनां नू ऑफिशियल किया सी ते यू नो उस टाइम तो लैके पंजाब दे विच तां प्रोटेस्ट लगातार चल रही है ते साडे इस चैनल ते इस मंच ते भी इस स्टोरी दी इस मुद्दे दी कवरेज चल रही है बट अज मैं गल करना चाहती हूँ कि जिथे पिछले कुछ महीनों तो जदों तो ये बिल्स एक वड्डे लैवल ते सारिया दे दिमाग दे आप कह सकते टॉप ऑफ माइंड प्रायोरिटी बन के आए जो NRIs डायस्पोरा अब्रॉड विच बैठे आ उन्होंने एक प्रायोरिटी बने पहले तो साड़ी एक कोशिश सी कि इन्हां नूं समझना कि ये बिल्स है कि ये किस तरह इन्हों डिज़ाइन ते वर्ड किया गया किस तरह दी इंप्लीकेशंस इन बिल्स नू लैके किसानी ते किसानां ते हो सकती है पंजाब दे विच पहले साड़ी ये सोच सी कि पंजाब नू ये बिल्स ये लॉज किस तरह अफेक्ट करनगे ते जो पंजाब दी मेन इंडस्ट्री है एग्रीकल्चर उनू ये किस तरह अफेक्ट करनगे सो इनिशियल कन्वर्सेशन अंडरस्टैंडिंग दी सीगी जिस तरह मैं काफ़ी खुशी नाल कह सकती हाँ कि साडे दर्शकों नू सानू एक नॉन एग्रीकल्चर एक्सपर्ट होने के नाते एक काफ़ी फमिलियरिटी हुण हो चुकी है कि ये बिल्स दे विच है कि ये बिल्स क्यों इन्ने नैगेटिव इम्प्लीकेशंस इंपैक्ट्स लैके आ सकते हैं ना कि सिर्फ पंजाब या हरियाणा के किसानों लई पूरी इंडिया की पॉपुलेशन लई एंड वर्ल्ड वाइड इन्हां दा की इफेक्ट हो सकता है सो अज मैं थोड़ी जी गल करना चाहती हाँ कि मूविंग फॉरवर्ड कि जिथे सानू हुण ए इन बिल्स की थोड़ी जी बैकग्राउंड किस तरह इन्हों लॉ बनाया गया तो किस तरह की इन्हों की इंपैक्ट हो सकती उन चीज़ों के बारे कंफर्टेबल अंडरस्टैंडिंग हैगी हूँ सानू देखना चाहिए मूविंग फॉरवर्ड कि अज की डेट दे विच जिथे आप कॉन्फिडेंटली कह सकते हैं कि अगर ये एक लड़ाई है एक जंग है इंडिया दे विच चल रही है दिल्ली दे विच एक लड़ाई चल रही है किसान ते किसानां दे सपोर्टरां दे विच ते सरकार दे विच ते कॉर्पोरेट्स दे विच कि एक स्टेलमेट बन चुकी है दोनों साइड्स कोई अगे नहीं वध रहे नेगोशिएशंस हुई सन बट उन्हां दा कोई यू नो सोल्यूशन नहीं निकलिया उन्हां तो 26 भी हुई उस तो बाद भी गल कोई अगे पिछे ज़्यादा नहीं मूव हुई तो इस वेले दोनों साइड्स इस तरह स्टेलमेट विच हन सो सानू इस चीज़ नू थोड़ा जा डिफरेंट तरीके नाल सोचना पैना है हुण मैं कहांगी कि एक हिस्टोरिकल परस्पेक्टिव ते एक जियो पोलिटिकल परस्पेक्टिव तो अगर आप इनू देखिए तो शायद यू नो जो नैक्सट फेज होएगा इस लड़ाई का वो बारे सानू समझ मिल सकती है सो इस चीज़ नू डिस्कस करन लई मैनू बहुत खुशी हो रही है एक बारी फिर साडे गैसट नू इत्थे सद के उहनां दे नाल गल करके आई लुक फॉरवर्ड टू दिस डिस्कशन सो प्लीज़ जॉइन मी इन वेलकमिंग एक बार फिर साढ़े इस प्रोग्राम दे विच मिस्टर पुष्पिंदर सिंह पात्रा जी कैलिफोर्निया तो एग्रीकल्चर एक्सपर्ट सब तो पहले पुष्पिंदर जी तुहाडा प्रोग्राम दे विच स्वागत सत श्री अकाल सत श्री अकाल जी जी मिता जी तुहाडी ते जस पंजाबी दे सारे व्यूअर्स थैंक यू जी पुष्पिंदर जी मैं व्यूअर्स नूं एक बार फिर रिमाइंड कराना चाहती हाँ कि तुहाडी एक्सपर्टीज एग्रीकल्चर दे विच यूनाइटेड स्टेट्स विच किस लैवल तक पहुँची हुई है तुसी 15 तो वध साल USDA यूनाइटेड स्टेट्स डिपार्टमेंट ऑफ एग्रीकल्चर दे वख वख अहुदियां ते सर्व किया तुसी कैलिफोर्निया दे विच भी एग्रीकल्चर इंडस्ट्री दे विच सर्व किया गवर्नमेंट विच तुसी वेरियस पोजिशन विच कम करते हो लोकल गवर्नमेंट दे विच सो तुहानू
ਇੱਥੇ ਦੇ ਸਿਸਟਮ ਦੀ ਬਹੁਤ ਹੀ ਡੂੰਘੀ ਅੰਡਰਸਟੈਂਡਿੰਗ ਹੈਗੀ ਜਿੱਥੇ ਐਗਰੀਕਲਚਰ ਫਾਰਮਿੰਗ ਅਤੇ ਇੱਕ ਗਵਰਨਮੈਂਟ ਦਾ ਕੀ ਰੋਲ ਹੁੰਦਾ ਹੈ ਇਸ ਇੰਡਸਟਰੀ ਨੂੰ ਜਾਂ ਸਪੋਰਟ ਕਰਨਾ ਜਾਂ ਸੈਬਟਾਜ ਕਰਨਾ ਆਪਾਂ ਜਿੱਦਾਂ ਕਹਿ ਸਕਦੇ ਹਾਂ ਨਾ ਕਿਸ ਤਰ੍ਹਾਂ ਦੀ ਪੋਲਿਸੀਜ਼ ਸਬਸਿਡੀਜ਼ ਇਹੋ ਜਿਹੀ ਚੀਜ਼ਾਂ ਦੀ ਸਾਡੀ ਲਾਸਟ ਟਾਈਮ ਗੱਲ ਹੋਈ ਸੀ ਮੈਂ ਵਿਊਰਸ ਨੂੰ ਇਹ ਵੀ ਯਾਦ ਦਿਲਾਉਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਲਾਸਟ ਟਾਈਮ ਸਾਡੇ ਨਾਲ ਜੁੜੇ ਸੀ ਸਪਟੈਂਬਰ ਦਾ ਮਹੀਨਾ ਸੀਗਾ ਇਹ ਲੜਾਈ ਇਹ ਜੋ ਪ੍ਰੋਟੈਸਟ ਮੂਵਮੈਂਟ ਜੋ ਹੁਣ ਬਣ ਚੁੱਕੀ ਉਹ ਬਿਲਕੁਲ ਇੱਦਾਂ ਦੀ ਨਹੀਂ ਸੀਗੀ ਉਸ ਵੇਲੇ ਤਾਂ ਮੈਨੂੰ ਲੱਗਦਾ ਪੰਜਾਬ ਵਿੱਚ ਹੀ ਮੋਸਟਲੀ ਇਹ ਪੰਜਾਬ ਦੀ ਹੀ ਸੀਗੀ ਲੜਾਈ ਸੋ ਪੁਸ਼ਪਿੰਦਰ ਜੀ ਸਭ ਤੋਂ ਪਹਿਲੇ ਤਾਂ ਹੁਣ 6 ਮਹੀਨੇ ਹੋਣ ਨੂੰ ਆਏ ਹੈ 6 ਤੋਂ ਵੱਧ ਹੀ ਹੋ ਗਏ ਮਹੀਨੇ ਅੱਧਾ ਕੁ ਸਾਲ ਹੋ ਗਿਆ ਤੁਹਾਡੇ ਖਿਆਲ 'ਚ ਕਿਸ ਤਰ੍ਹਾਂ ਦਾ ਬਦਲਾਵ ਆਇਆ ਹੈ ਕੀ ਤੁਹਾਡੇ ਓਪੀਨੀਅਨ ਵਿੱਚ ਸਭ ਤੋਂ ਵੱਡੀ ਸਿਗਨੀਫਿਕੈਂਟ ਚੇਂਜਿਸ ਹੋਈ ਹਨ ਇਸ ਲੜਾਈ ਦੇ ਵਿੱਚ ਸਪਟੈਂਬਰ ਤੋਂ ਅੱਜ ਤੱਕ ਲੈ ਕੇ ਅਸ਼ਮਿਤਾ ਜੀ ਮੈਂ ਗੱਲ ਸ਼ੁਰੂ ਕਰਨਾ ਚਾਹੁੰਦਾ ਇੱਕ ਟਰਮ ਤੋਂ ਨਾ ਗਵਰਨਮੈਂਟ ਇਜ਼ ਬਾਈ ਦਾ ਪੀਪਲ ਫਾਰ ਦਾ ਪੀਪਲ ਐਂਡ ਇਟਸ ਸਿਲੈਕਟਡ ਬਾਈ ਦਾ ਪੀਪਲ ਇਟਸ ਗਵਰਨਮੈਂਟ ਇਜ਼ ਮੇਡ ਬਾਈ ਪੀਪਲ ਇਟਸ ਅਬਾਊਟ ਪੀਪਲ ਗਵਰਨਮੈਂਟ ਦਾ ਫਰਜ਼ ਬਣਦਾ ਆਪਣੀ ਪਬਲਿਕ ਨੂੰ ਆਪਣੇ ਨਾਗਰਿਕਾਂ ਨੂੰ ਆਪਣੇ ਫਾਰਮਰਸ ਨੂੰ ਸਪੋਰਟ ਕਰਨਾ ਜੋ ਕਿ ਅਮੈਰੀਕਾ 'ਚ ਹੁੰਦਾ ਅਸੀਂ ਐਜ਼ ਏ ਗਵਰਨਮੈਂਟ ਇੰਪਲੋਈ ਐਜ਼ ਏ ਗਵਰਨਮੈਂਟ ਰਿਪ੍ਰਜੈਂਟੇਟਿਵ ਅਸੀਂ ਜਾ ਕੇ ਲੋਕਾਂ ਨਾਲ ਡੀਲ ਕਰਦੇ ਹਾਂ ਉਹਨਾਂ ਦੀਆਂ ਪ੍ਰੋਬਲਮ ਸੁਣਦੇ ਹਾਂ ਅਸੀਂ ਉਹਨਾਂ ਨੂੰ ਦੱਸਦੇ ਕਿ ਕਹਿੰਦੇ ਸਾਨੂੰ ਉਹਦੀਆਂ ਪ੍ਰੋਬਲਮਸ ਦੱਸੋ ਅਸੀਂ ਇਹਨਾਂ ਨੂੰ ਕਿਵੇਂ ਰਿਜ਼ੋਲਵ ਕਰੀਏ ਇੰਡੀਆ ਦੇ ਵਿੱਚ ਫਾਰਮਰਸ ਨਾਲ ਜੋ ਕੁਛ ਹੋ ਰਿਹਾ ਇਟਸ ਟੋਟਲੀ ਅਗੇਂਸਟ ਇਟ ਉਹ ਡੈਮੋਕ੍ਰੇਸੀ ਦੇ ਟੋਟਲੀ ਅਗੇਂਸਟ ਹੈ ਉੱਥੇ ਗਵਰਨਮੈਂਟ ਆਪਣੇ ਪਬਲਿਕ ਲਈ ਕੰਮ ਨਹੀਂ ਕਰ ਰਹੀ ਉਹਨਾਂ ਦੇ ਅਗੇਂਸਟ ਕੰਮ ਕਰ ਰਹੀ ਹੈ ਮਤਲਬ ਮੈਨੂੰ ਤਾਂ ਹੈਰਾਨੀ ਹੁੰਦੀ ਹੈ ਵੀ ਜਿਹੜੀ ਲੀਡਰਸ਼ਿਪ ਉੱਥੇ ਇਸ ਟਾਈਮ ਗਵਰਨਮੈਂਟ ਨੂੰ ਰਨ ਕਰ ਰਹੀ ਹੈ ਕੀ ਉਹ ਲੀਡਰਸ਼ਿਪ ਦਾ ਪਹਿਲਾ ਚੈਪਟਰ ਵੀ ਪੜ੍ਹਿਆ ਉਹਨਾਂ ਨੇ ਉਹ ਕਿਹੜੇ ਸਕੂਲ 'ਚ ਪੜ੍ਹੇ ਆ ਉਹ ਕਿੱਥੋਂ ਵੀ ਗੱਲਾਂ ਸਿੱਖੀਆਂ ਉਹਨਾਂ ਨੇ ਕਿ ਆਪਣੀ ਹੀ ਪਬਲਿਕ ਦੇ ਅਗੇਂਸਟ ਜਾ ਕੇ ਤੁਸੀਂ ਗਵਰਨਮੈਂਟ ਕਿੱਦਾਂ ਕਰ ਸਕਦੇ ਹੋ ਹੁਣ ਬੀਜੇਪੀ ਦੀ ਸਾਰੀ ਜਿਹੜੀ ਸਟ੍ਰੈਟਜੀ ਹੈ ਉਹ ਇਸ ਮੂਵਮੈਂਟ ਨੂੰ ਦਬਾਉਣ 'ਚ ਲੱਗੀ ਹੋਈ ਹੈ ਇਹ ਤਾਂ ਹੁਣ ਮੁੱਦਾ ਹੀ ਨਹੀਂ ਰਿਹਾ ਵੀ ਉਹ ਬਿੱਲਾਂ ਦਾ ਕੋਈ ਫਾਇਦਾ ਵੀ ਹੈ ਜਾਂ ਨਹੀਂ ਹੈ ਹੋਊਗਾ ਆਪਾਂ ਇਸ ਗੱਲ ਨੂੰ ਆਰਗਿਊ ਨਹੀਂ ਕਰਨਾ ਚਾਹੁੰਦੇ ਮੁੱਦਾ ਇਹ ਹੈ ਵੀ ਇਟਸ ਡੈਮੋਕ੍ਰੇਸੀ ਐਂਡ ਪੀਪਲ ਡੋਂਟ ਵਾਂਟ ਇਟ ਐਂਡ ਵਾਈ ਦੇ ਕੀਪ ਫੋਰਸਿੰਗ ਇਟ ਇਟਸ ਦੇ ਆਰ ਬਿਹੇਵਿੰਗ ਲਾਈਕ ਅ ਡਿਕਟੇਟਰਸ਼ਿਪ ਸੋ ਇੱਕ ਡੈਮੋਕ੍ਰੈਟਿਕਲੀ ਇਲੈਕਟਡ ਉੱਥੇ ਪ੍ਰਾਈਮ ਮਿਨਿਸਟਰ ਹੈ ਉਹ ਗੌਰਮੈਂਟ ਹੈ ਲੋਕਾਂ ਨੇ ਚੁਣ ਕੇ ਭੇਜੀ ਹੈ ਜਿਹੜੀ ਪਾਰਟੀ ਇਸ ਟਾਈਮ ਰੂਲਿੰਗ ਹੈ ਉਹਦੇ ਵਿੱਚ ਵੀ ਤਾਂ ਫਾਰਮਰ ਨੇ ਉਹ ਵੀ ਤਾਂ ਇਸਦੇ ਉਲਟ ਨੇ ਵਾਈ ਡੋਂਟ ਦੇ ਲਿਸਨ ਟੂ ਦੈਮ ਇਟਸ ਲਾਈਕ ਸਮਝ ਨਹੀਂ ਆਉਂਦੀ ਵੀ ਇੱਕ ਗੌਰਮੈਂਟ ਆਪਣੇ ਲੋਕਾਂ ਦੇ ਅਗੇਂਸਟ ਜਾਈ ਜਾ ਰਹੀ ਹੈ ਬਾਰ ਬਾਰ ਉਹ ਇੰਨਾ ਵੱਡਾ ਹਜੂਮ ਉੱਥੇ ਪਹੁੰਚਿਆ ਹੋਇਆ ਉਹਨੂੰ ਇਗਨੋਰ ਕਰ ਰਹੇ ਹੈ ਇੱਥੇ ਅਮੈਰੀਕਾ ਦੇ ਵਿੱਚ ਜਦੋਂ ਵੀ ਕੋਈ ਇਹੋ ਜਿਹਾ ਮੁੱਦਾ ਹੁੰਦਾ ਅਸੀਂ ਤਾਂ ਆਨਲਾਈਨ ਪਾ ਦਿੰਦੇ ਵੀ ਸਾਨੂੰ ਤੁਹਾਡੇ ਓਪੀਨੀਅਨ ਚਾਹੀਦੇ ਆ ਲੋਕਾਂ ਦੇ ਓਪੀਨੀਅਨ ਆਉਂਦੇ ਆ ਅਸੀਂ ਇਕੱਲੇ ਇਕੱਲੇ ਓਪੀਨੀਅਨ ਜਿਹੜੇ ਲੋਕਾਂ ਦੇ ਅਸੀਂ ਉਹਨਾਂ ਨੂੰ ਜਵਾਬ ਦਿੰਦੇ ਹਾਂ ਮਤਲਬ ਜੇ ਇੰਨੇ ਜ਼ਿਆਦਾ ਓਪੀਨੀਅਨ ਆ ਜਾਣ ਫਿਰ ਜਿਹੜਾ ਵੀ ਕੋਈ ਰੂਲ ਬਣਨਾ ਹੁੰਦਾ ਜਾਂ ਰੈਗੂਲੇਸ਼ਨ ਬਣਦੀ ਹੈ ਉਹਨੂੰ ਬੰਦ ਕਰ ਦਿੱਤਾ ਜਾਂਦਾ ਉਹਨੂੰ ਉਹਦੇ ਜੋ ਲੋਕਾਂ ਦੀ ਓਪੀਨੀਅਨ ਦੇ ਬੇਸ 'ਤੇ ਜਿਹੜੀ ਕੋਈ ਰੈਗੂਲੇਸ਼ਨ ਹੁੰਦੀ ਉਹਨੂੰ ਚੇਂਜ ਕਰ ਦਿੱਤਾ ਜਾਂਦਾ ਉਹਨੂੰ ਖਤਮ ਕਰ ਦਿੱਤਾ ਜਾਂਦਾ ਮੈਂ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਤੁਹਾਨੂੰ ਬੜੀ ਰੀਸੈਂਟ ਹੋਈ ਹੈ ਇੱਥੇ ਕੈਲੀਫੋਰਨੀਆ ਦੇ ਵਿੱਚ ਲੋਕੀ ਡਿਵਾਈਡਡ ਸੀਗੇ ਉਬਰ ਕੰਪਨੀ ਨੂੰ ਅਲਾਓ ਕੀਤਾ ਜਾਵੇ ਕਿ ਨਾ ਕੀਤਾ ਜੀ ਜੀ ਤੋਂ ਇੰਨੀ ਜ਼ਿਆਦਾ ਮਤਲਬ ਡਿਵਾਈਡਡ ਸੀਗਾ ਕਿ ਕੁਛ ਗਵਰਨਮੈਂਟ ਨੂੰ ਸਮਝ ਨਹੀਂ ਆ ਰਹੀ ਸੀ ਵੀ ਅਸੀਂ ਕੀ ਡਿਸੀਜਨ ਲਈਏ ਸੋ ਅਲਟੀਮੇਟਲੀ ਉਬਰ ਨੇ ਵੀ ਇਸ ਚੀਜ਼ ਨੂੰ ਕਿਉਂਕਿ ਦੇ ਵਾਂਟਡ ਟੂ ਵਰਕ ਹੇਅਰ ਸੋ ਉਹਨਾਂ ਨੇ ਵੀ ਇਸ ਚੀਜ਼ ਦੀ ਪਟੀਸ਼ਨ ਪਾਈ ਉਹਨਾਂ ਨੇ ਕਿਹਾ ਵੀ ਚਲੋ ਲੈਟ ਪੀਪਲ ਡਿਸਾਈਡ ਸੋ ਇਹ ਪ੍ਰੋਪੋਜੀਸ਼ਨ ਇਲੈਕਸ਼ਨ ਦੇ ਵਿੱਚ ਆਇਆ ਲੋਕਾਂ ਨੇ ਡਿਸਾਈਡ ਕੀਤਾ ਵੀ ਉਬਰ ਨੂੰ ਅਸੀਂ ਚਾਹੁੰਦੇ ਹਾਂ ਸੋ ਉਬਰ ਦੇ ਪ੍ਰੋਵੀਜ਼ਨ ਸੀ ਉਹ ਵਿਨ ਹੋ ਗਈ ਸੋ ਆਫਟਰ ਪੀਪਲ ਡਿਸਾਈਡਡ ਦੈਟ ਦੇ ਵਾਂਟਡ ਸੋ ਉਬਰ ਇਜ਼ ਵਰਕਿੰਗ ਹੇਅਰ ਨਾਓ ਯਾ ਕਿਸਾਨੀ ਮੁੱਦਾ ਵੀ ਬਿਲਕੁਲ ਸੇਮ ਹੈ ਪੀਪਲ ਡਿਵਾਈਡਡ ਨੇ ਜੇ ਗਵਰਨਮੈਂਟ ਨੂੰ ਲੱਗਦਾ ਕਿ ਕੁਝ ਲੋਕਾਂ ਦੇ ਹੱਕ 'ਚ ਹੈਗੇ ਹੈ ਲੈਟ ਪੀਪਲ ਡਿਸਾਈਡ ਯਾ ਲੈਟ ਦੇਅਰ ਬੀ ਅ ਵੋਟ ਆਈ ਥਿੰਕ ਤੁਸੀਂ ਇਹ ਪੁਆਇੰਟ ਬਹੁਤ ਇੰਪੋਰਟੈਂਟ ਰੇਜ਼ ਕੀਤਾ ਐਂਡ ਆਈ ਵਾਂਟ ਟੂ ਟਾਕ ਮੋਰ ਅਬਾਊਟ ਦਿਸ ਸੋ ਯੂ ਨੋ ਵਾਂਸ ਅਗੇਨ ਤੁਸੀਂ ਸ਼ੁਰੂਆਤ ਕੀਤੀ ਪ੍ਰੋਗਰਾਮ ਦੀ ਕਿ ਇੱਕ ਗਵਰਨਮੈਂਟ ਇਜ਼ ਫੋਰ ਦਾ ਪੀਪਲ ਬਾਏ ਦਾ ਪੀਪਲ
but you know specifically a democratic government, right? Jo is vele ho reya India de vich, I think pretty comfortably anyone would say ki democracy nu oh challenge kar reya hai. I mean, this is not just us saying it or you saying it. I mean, recently Fareed Zakaria the CNN da kafi viral hoya segment jeda pura matlab theme hi eh sigi ki India democracy to dur ja rahi hai. Recently United States di ek non-governmental agency jo freedoms te democracies nu rate kar di hai unne bhi India di rating thalle drop karti because of some of these recent events. So you know is vele India di democracy question de vich hai gi, but you know how the government is acting, I think it's pretty clear ki oh democratic norms nu ek passe rakh ke is vele act kar rahi hai. Pushpinder ji, I want to get a little bit more into the specifics, right? Because jadon last time tusi aaye si, you know us vele, you're right, a logical a question siga ke okay, you know, progress, the modernization, eh cheezan necessary hain and they're inevitable, right? Te America da jo model hai, shayad India us model nu follow karan di koshish kar reha hai, but kithe oh lacking hai, right? Ke America da model ek safety net, bahut strong safety net provide karda hai apne farmers lay. And the fact is that itthe di agriculture and farming jo industry hai, us level di nahi hai ki jithe India di hai. But those are that's the stark difference, right? But today you're right, a conversation hun odda di nahi rahi. So I want to talk a little bit more about that. I take chote ji break le rukde han tusi kithe na jao viewers, is bhi jude rao break to baad gal hoegi kis tarah is vele jo ek kisani sangharsh hai eda ki hal ho sakda hai, koi hal hega bhi, or is it inevitable ke farming kis paase jaogi jis tarah Indian government is paase leke ja rahi hai us paase hi jaogi? Let's see, let's talk about it after the break. ब्रेक तो बाद सारे का स्वागत तुम वेख रहे हो प्रोग्राम अज का मुद्दा तो गल हो रही है की हिस्ट्री हैगी फार्मिंग की एक तुम पोलीटिकल स्टैंड पॉइंट तो वेखो यूनाइटेड स्टेट्स के विच की आप उस हिस्ट्री तो सीख सकते हैं इस किसानी मोर्चे नू लैके जो आप इंडिया की सिचुएशन स्टडी करते हैं साढ़े नाल जुड़े हैं पुष्पिंदर सिंह पात्रा जी एक बार फिर पुष्पिंदर जी तुहाडा प्रोग्राम दे विच स्वागत पुष्पिंदर जी एग्रीकल्चर एक्सपर्ट तुसी 15 तो वध साल यूनाइटेड स्टेट्स की USDA US डिपार्टमेंट ऑफ एग्रीकल्चर के वक् वक् अहुदियां दे विच तुहाडा एक्सपीरियंस रहा कैलिफोर्निया स्टेट विच तुसी एग्रीकल्चर दे विच इनवॉल्वड हो स्टेट गवर्नमेंट दे विच सो यू अंडरस्टैंड कि यूनाइटेड स्टेट्स की गवर्नमेंट तो इत्थे दी गवर्नमेंटल एजेंसीज खास कर के एग्रीकल्चर दे विच किस तरह का सेफ्टी नेट ऑफर कर दिया मैं वो चीज़ नू एक बार फिर रीहैश करना चाहती हूँ बिकॉज लास्ट टाइम जो आप इस चीज़ नू डिस्कस किया सी इट वाज बैक इन सितंबर है ना उस टाइम तो यू नो लोग इट्स मतलब डिवाइडेड सके कि यू नो शायद इंडिया इन बिल्स इन लॉज नू अडोप्ट करके सही पासे जा सकता है मॉडर्नाइजेशन यू नो कि एग्रीकल्चर नू एक ग्लोबल मार्केट्स तक एक्सेस पहुंचाना इंडिया दे किसानों नू यू नो एक दूजे नाल कनेक्ट करना दीज खुड बी गुड थिंग्स राइट बट अज वो कन्वरसेशन नहीं रही पुष्पिंदर जी जस्ट दर्शकों के बेनीफिट लिए जदों आप you know India the agriculture the state of health nu compare karde ha to the United States right United States de vich khas karke jidda USDA hegi kis tarah di sahulatan US Department of Agriculture aaj di date de vich apne farmers nu provide karda hai internally matlab domestically US de vich te internationally as well so USDA de vich ਅੱਗੋਂ ਕਈ ਏਜੰਸੀਆਂ ਡਿਵਾਈਡ ਕੀਤੀਆਂ ਹੋਈਆਂ ਦੇਰ ਇਜ਼ ਅ ਸੈਪਰੇਟ ਫਾਰ ਮਾਰਕੀਟਿੰਗ ਏਜੰਸੀ ਦੇਰ ਇਜ਼ ਅ ਸੈਪਰੇਟ ਡਿਪਾਰਟਮੈਂਟ ਫਾਰ ਪਲਾਂਟ ਪ੍ਰੋਟੈਕਸ਼ਨ ਐਂਡ ਕੁਆਰੰਟੀਨ ਦੇਰ ਇਜ਼ ਅ ਸੈਪਰੇਟ ਟੂ ਪ੍ਰਮੋਟ ਦਾ ਐਕਸਪੋਰਟ ਦੇਰ ਇਜ਼ ਅ ਸੈਪਰੇਟ ਏਜੰਸੀ ਦੈਟ ਡੀਲਸ ਵਿਦ ਕੈਮੀਕਲਸ ਦੇਰ ਇਜ਼ ਅਨਦਰ ਸੈਪਰੇਟ ਏਜੰਸੀ ਦੈਟ ਡੀਲਸ ਵਿਦ ਦ ਸੋਇਲ ਕੰਜ਼ਰਵੇਸ਼ਨ ਦੇਰ ਆਰ ਸੋ ਮੈਨੀ ਏਜੰਸੀਜ਼ ਲਾਈਕ ਅਬਾਊਟ 27 ਏਜੰਸੀਜ਼ ਅੰਡਰ USDA ਈਚ ਏਜੰਸੀ ਹੈਵ ਦੇਅਰ ਓਨ ਬਜਟ ਵਿਚ ਇਜ਼ ਪ੍ਰੋਵਾਈਡਡ ਬਾਈ ਗਵਰਨਮੈਂਟ ਐਂਡ All that budget is spent on farmers. Ji. USDA loan dindi hai farmers nu. USDA ithe jede unna di irrigation de vich apna water conserve karne layi jehdi technology hai ohde layi tuhanu free subsidies dindi hai. Export promotion de vich tuhade behalf te USDA de representative every country de vich har ek port te baithe hai. Tuhadi itho shipment jandi hai utthe stuck hogi. USDA da representative utthe aake tuhadi help karda bhi inu shipment nu kidda clear kita jave.
ਦੂਜੇ ਕੰਟਰੀ ਤੋਂ ਜਦੋਂ ਇੰਪੋਰਟ ਹੁੰਦਾ ਸਾਡੇ ਬੰਦੇ ਉੱਥੇ ਬੈਠੇ ਪਹਿਲਾਂ ਸ਼ਿਪਮੈਂਟ ਨੂੰ ਚੈੱਕ ਕਰਦੇ ਆ ਫਿਰ ਸ਼ਿਪਮੈਂਟ ਇੱਥੇ ਆਉਂਦੀ ਹੈ ਜਿਹੜਾ ਔਰਗੈਨਿਕ ਪ੍ਰੋਗਰਾਮ ਹੈ ਉਹਦੇ ਵਿੱਚ ਵੀ USDA ਡਿਪਾਰਟਮੈਂਟ ਐਕਚੁਅਲੀ ਪੂਰੇ ਵਰਲਡ ਦੇ ਵਿੱਚ ਜਿਹੜੀ ਔਰਗੈਨਿਕ ਸਰਟੀਫਿਕੇਸ਼ਨ ਦੀ ਸਰਵਿਸਿਜ਼ ਦੇ ਰਿਹਾ ਸੋ USDA ਇਕੱਲੇ USA ਬਾਰੇ ਨਹੀਂ ਪੂਰੇ ਵਰਲਡ ਬਾਰੇ ਸੋਚਦਾ ਪਰ ਅਲਟੀਮੇਟ ਜਿਹੜਾ ਬੈਨੀਫਿਟ ਹੈ ਇਟਸ ਫਾਰ US ਸਿਟੀਜ਼ਨਸ ਐਂਡ US ਫਾਰਮਰਸ ਜੀ ਜੀ ਐਂਡ ਪੁਸ਼ਪਿੰਦਰ ਜੀ ਅਗਰ ਆਪਾਂ US ਫਾਰਮਰਸ ਦੀ ਗੱਲ ਕਰਨੀ ਹੋਏ ਇਸ ਵੇਲੇ ਮਤਲਬ ਮਾਡਰਨ ਡੇ ਯੂਨਾਈਟਿਡ ਸਟੇਟਸ ਕਿੰਨੇ ਕੁ ਫਾਰਮਰਸ ਇੱਥੇ ਮਤਲਬ ਕਿੰਨੀ ਕੁ ਰੋਬਸਟ ਇੱਥੇ ਦੀ ਐਗਰੀਕਲਚਰ ਐਂਡ ਫਾਰਮਿੰਗ ਇੰਡਸਟਰੀ ਹੈਗੀ ਇਜ਼ ਇਟ ਵੁੱਡ ਯੂ ਸੇ ਕਿ ਯੂ ਨੋ ਇੱਕ ਛੋਟਾ ਜਿਹਾ ਪੋਰਸ਼ਨ ਹੈ US ਦੀ ਇਕੋਨਮੀ US ਦੀ ਵੱਖ ਵੱਖ ਇੰਡਸਟਰੀਜ਼ ਦਾ ਜਾਂ ਕੋਈ ਵੱਡੇ ਲੈਵਲ 'ਤੇ ਐਗਰੀਕਲਚਰ ਇਸ ਵੇਲੇ ਯੂਨਾਈਟਿਡ ਸਟੇਟਸ ਦੇ ਵਿੱਚ ਐਗਜ਼ਿਸਟ ਕਰਦੀ ਹੈ ਓਨੈਸਟਲੀ ਅਸ਼ਮਿਤਾ ਜੀ ਦੇਰ ਇਜ਼ ਓਨਲੀ 3% ਪਾਪੂਲੇਸ਼ਨ ਇਨ ਅਮੈਰੀਕਾ ਵਿਚ ਇਜ਼ ਇਨ ਐਗਰੀਕਲਚਰ ਓਨਲੀ 3% ਔਰ ਜਿੰਨਾ ਵੀ ਇੱਥੇ ਐਗਰੀਕਲਚਰ ਦਾ ਇੰਡਸਟਰੀ ਜਿੰਨੀ ਫੈਲੀ ਹੋਈ ਹੈ ਦੇ ਆਰ ਨਾਟ ਗਰੋਇੰਗ ਫੂਡ ਫਾਰ ਅਮੈਰੀਕਾ ਦੇ ਆਰ ਗਰੋਇੰਗ ਫੂਡ ਫਾਰ ਦਾ ਹੋਲ ਵਰਲਡ ਜਿੰਨਾ ਇੱਥੇ ਕੈਲੀਫੋਰਨੀਆ ਸਿਰਫ ਕੈਲੀਫੋਰਨੀਆ ਦੇ ਵਿੱਚ ਜਿੰਨਾ ਓਮਡ ਗਰੋ ਹੁੰਦਾ ਮੋਰ ਦੈਨ 80% ਓਮਡ US ਦੀ ਬਾਉਂਡਰੀ ਤੋਂ ਬਾਹਰ ਕੰਜ਼ਿਊਮ ਹੁੰਦਾ same thing other crops de vich hega even wheat rice everything avocados peach plum you name it every single agricultural commodity ithe sari industry export te khadi hai so eh is cheez nu possible karne layi government da vi role aa farmers da vi role aa farmer jehdi groups ne farmers ne aapas ch ral ke club banaye hoye hai har ek crop da jive almonds da almond board of california hega ਸੋ ਇਹਨਾਂ ਨੇ ਜਿਹੜੇ ਕਲੱਬ ਬਣਾਏ ਹੋਏ ਆ ਉਹਨਾਂ ਦੇ ਵਿੱਚ ਇਹ ਫਾਰਮਰਸ ਵੀ ਮਨੀ ਪੂਲ ਕਰਦੇ ਆ USDA ਵੀ ਮਨੀ ਪਾਉਂਦੇ ਆ ਸੋ ਉਹ ਸਾਰਾ ਬਜਟ ਫਿਰ ਉਹਦੀ ਜਿਹੜੀ ਉਹਨਾਂ ਦੀ ਡਿਮਾਂਡ ਕ੍ਰੀਏਟ ਕਰਨ 'ਚ ਲੱਗ ਜਾਂਦਾ ਸੋ ਇਟਸ ਬਿਗ ਨੈਟਵਰਕ ਦੇਰ ਇਜ਼ ਅ ਬਿਗ ਸਿਸਟਮ ਹਾਊ ਦੇ ਰਨ ਇਟ ਇਟਸ ਰੀਲੀ ਨੀਟ ਆਈ ਹੋਪ ਕਿ ਇੰਡੀਆ ਗਵਰਨਮੈਂਟ ਇਹਨਾਂ ਤੋਂ ਕੁਝ ਸਿੱਖ ਲਵੇ ਬਟ ਸਿੱਖਣ ਤੋਂ ਪਹਿਲੇ ਲੈਟਸ ਟਾਕ ਅਬਾਊਟ ਕਿ ਉੱਥੇ ਦੀ ਅਗਰ ਆਪਾਂ ਕੰਪੇਅਰ ਕਰਨਾ ਹੋਏ ਉੱਥੇ ਦੀ ਰਿਐਲਿਟੀ ਕਿਸ ਤਰ੍ਹਾਂ ਦੀ ਆਈ ਮੀਨ ਸਿੰਪਲ ਸ਼ਬਦਾਂ 'ਚ ਰਾਈਟ ਜੋ ਦੋ ਤਿੰਨ ਚੀਜ਼ਾਂ ਤੁਸੀਂ ਮੈਨਸ਼ਨ ਕੀਤੀਆਂ ਭਾਵੇਂ ਉਹ ਮਾਰਕੀਟਿੰਗ ਹੋਏ ਭਾਵੇਂ ਉਹ ਯੂ ਨੋ ਜਿਸ ਤਰ੍ਹਾਂ ਦੀ ਡੋਮੈਸਟਿਕ ਭਾਵੇਂ ਉਹ ਲੋਨਸ ਹੋਣ ਭਾਵੇਂ ਉਹ ਇਸ ਤਰ੍ਹਾਂ ਦੇ ਗਰੁੱਪਸ ਹੈਗੇ ਭਾਵੇਂ ਉਹ ਫੰਡਿੰਗ ਜਿਸ ਤਰ੍ਹਾਂ ਤੁਸੀਂ ਗਰੁੱਪਸ ਬਾਰੇ ਕਹੀ ਉਹ ਹੈਗੀ USDA ਤੋਂ ਗਵਰਨਮੈਂਟ ਤੋਂ ਉਹ ਚੀਜ਼ਾਂ ਇੰਡੀਆ ਦੇ ਵਿੱਚ ਕਿਸ ਹੱਦ ਤੱਕ ਅਵੇਲੇਬਲ ਹਨ ਨਹੀਂ ਹਨ ਤੁਹਾਡੇ ਜਾਣਕਾਰੀ ਦੇ ਵਿੱਚ ਓਨੈਸਟਲੀ ਜਿਹੜਾ ਇਹਨਾਂ ਦਾ ਕਾਨੂੰਨ ਨੇ ਜਿਹੜੀ ਇਹਨਾਂ ਦੀ ਬੇਸਿਕ ਬੁੱਕ ਹੈ ਕਨਸਟੀਟਿਊਸ਼ਨ ਉਹ ਸੇਮ ਹੈ ਸਾਰਾ ਕੁਝ ਅੱਛਾ ਜੀ ਉਹਦੇ ਵਿੱਚ ਸਾਰੀਆਂ ਪ੍ਰੋਵੀਜ਼ਨਸ ਹੈਗੀਆਂ ਜੇ ਗਵਰਨਮੈਂਟ ਚਾਹੇ ਗਵਰਨਮੈਂਟ ਕੀ ਜੇ ਲੀਡਰਸ਼ਿਪ ਚਾਹੇ ਜੇ ਚੰਗੇ ਲੀਡਰ ਅੱਗੇ ਆਉਣ ਦੇ ਕੈਨ ਓਪਨ ਅਪ ਦੋਸ ਬੁੱਕਸ ਐਂਡ ਇੰਪਲੀਮੈਂਟ ਦੋਸ ਪ੍ਰੋਗਰਾਮਸ ਸੋ ਬੇਸਿਕਲੀ ਫਰੇਮਵਰਕ ਹੈਗਾ ਉੱਥੇ ਦੇ ਨੋ ਹਾਊ ਟੂ ਡੂ ਇਟ ਇਟਸ ਜਸਟ ਦ ਲੀਡਰਸ਼ਿਪ ਇਜ਼ ਆਲਵੇਸ ਕਰਪਟ ਓਨੈਸਟਲੀ ਆਈ ਐਮ ਸੋਰੀ ਆਈ ਐਮ ਸੇਇੰਗ ਦੈਟ ਬਟ ਦੈਟਸ ਵਟ ਮਾਈ ਓਬਜ਼ਰਵੇਸ਼ਨ ਇਜ਼ ਜੇ ਲੀਡਰਸ਼ਿਪ ਕਰਪਟ ਨਾ ਹੋਵੇ ਤੇ ਜੇ ਲੀਡਰਸ਼ਿਪ ਇਹ ਚਾਹੇ ਜਿਹੜੇ ਆਈ ਐਮ ਸੇਇੰਗ ਦੀਸ ਪੋਲੀਟੀਕਲ ਪਾਰਟੀਜ਼ ਦੇ ਜੇ ਉਹ ਚਾਹੁਣ ਉਹਨਾਂ ਡਿਪਾਰਟਮੈਂਟਸ ਦੇ ਵਿੱਚ ਜੋ ਜਿਹੜੇ ਪ੍ਰੋਗਰਾਮ ਨੇ ਉਹਨਾਂ ਨੂੰ ਬਜਟ ਦੇਣ ਪ੍ਰੋਪਰ ਮਨੀ ਦੇਣ ਕੁਆਲੀਫਾਈਡ ਲੋਕਾਂ ਨੂੰ ਹਾਇਰ ਕੀਤਾ ਜਾਵੇ ਫਾਰਮਰਸ ਦੀ ਗੱਲ ਸੁਣੀ ਜਾਵੇ ਫਾਰਮਰਸ ਨੂੰ ਇਕੱਠਿਆਂ ਕੀਤਾ ਜਾਵੇ ਫਾਰਮਰਸ ਨੂੰ ਪ੍ਰਮੋਟ ਕੀਤਾ ਜਾਵੇ ਉਹਨਾਂ ਜੋ ਆਪਾਂ ਹੁਣ ਦੇਖ ਰਹੇ ਹਾਂ ਇਟਸ ਟੋਟਲੀ ਓਪੋਜ਼ਿਟ ਵਟ ਦੇ ਸ਼ੁੱਡ ਬੀ ਡੂਇੰਗ ਜੇ ਸੇਮ ਥਿੰਗ ਅਮੈਰੀਕਾ 'ਚ ਹੁੰਦੀ ਜੇ ਫਾਰਮਰਸ ਇੱਥੇ ਪ੍ਰੋਟੈਸਟ ਕਰ ਰਹੇ ਹੁੰਦੇ ਐਵਰੀਬਡੀ ਨੋਜ਼ ਦੈਟ ਇੰਨੀ ਲੰਬਾ ਨਹੀਂ ਸੀ ਜਾਣਾ ਹੈ Wow. It would have been handled in a couple of days or maybe a couple of weeks. Ji. I mean, I think, you know, ਇਹ ਤਾਂ ਪੂਰੀ ਦੁਨੀਆ ਇਸ ਵੇਲੇ ਹੈਰਾਨ ਹੈ ਹੈਰਾਨੀ ਨਾਲ ਵੇਖ ਰਹੀ ਹੈ ਕਿ ਕਿਸ ਤਰ੍ਹਾਂ ਇਹ ਚੀਜ਼ ਪਲੇ ਆਊਟ ਹੋ ਰਹੀ ਦੋਨੋਂ ਪਾਸਿਓਂ ਕਿ ਜੋ ਕਿਸਾਨ ਜਾਂ ਮੋਰਚੇ ਦੇ ਵਿੱਚ ਹਿੱਸੇਦਾਰ ਹਨ ਉਹਨਾਂ ਦਾ ਕੀ ਰਿਜ਼ੋਲਵ ਹੈ ਕੀ ਉਹਨਾਂ ਦੀ ਤੁਸੀਂ ਕਹਿ ਲਓ ਕਮਿਟਮੈਂਟ ਹੈਗੀ ਅਤੇ ਦੂਜੇ ਪਾਸੇ ਜਿਸ ਤਰ੍ਹਾਂ ਸਰਕਾਰ ਜਾਂ ਓਪੋਜੀਸ਼ਨ ਅੜੀ ਹੋਈ ਹੈ ਉਹਨਾਂ ਦਾ ਕੀ ਯੂ ਨੋ ਸਟਬਰਨੈਸ ਵੇਖਣ ਨੂੰ ਮਿਲ ਰਹੀ ਆਈ ਥਿੰਕ ਦੈਟਸ ਸਾਰਿਆਂ ਨੂੰ ਉਹ ਸ਼ੋਕਿੰਗ ਐਂਡ ਇਟ ਇਜ਼ ਹਿਸਟੋਰੀਕਲ ਰਾਈਟ ਇਹ ਬਹੁਤ ਵੱਡੇ ਲੈਵਲ 'ਤੇ ਪਲੇ ਆਊਟ ਹੋ ਰਿਹਾ ਬਟ ਪੁਸ਼ਪਿੰਦਰ ਜੀ ਯੂ ਨੋ
ऑब्वियसली एक्सपर्ट्स इस चीज़ ते कोई मैनू नहीं लगता डिसएग्री करता कि इंडिया दे विच जो एग्रीकल्चर इंडस्ट्री है उन्हों रिफॉर्म्स दी ता लोड हैगी, दे डू नीड टू बी अपडेटेड है ना डेस्परेटली, बट यू नो अगर आप मॉडर्नाइजेशन की गल करते हैं, इज देयर अ वे कि तुसी इंडिया दी एग्रीकल्चर इंडस्ट्री नू मॉडर्नाइज कर सकते हो विदाउट किसी ना किसी हालात दे विच किसी ना किसी लैवल ते जो छोटा किसान है उन्हां दा सैक्रीफाइस नू अवॉइड किते हुए, आई मीन इज देयर अ वे टू डू इट? यूनाइटेड स्टेट्स दे विच भी तुसी क्या, आई थिंक इट्स ओनली 3%, कोई टाइम होंदा सी कि यूएस भी एक एग्रेरियन एक एग्रीकल्चर बेस्ड इकोनॉमी सीगी, अज दी डेट दे विच वो बिल्कुल अपेरेंट नहीं है, अज दी डेट दे विच जिस तरह तुसी कहा 3% हैगी सिर्फ एग्रीकल्चर इस कंट्री दे विच, सो इज इट इनएविटेबल कि इंडिया दा भी यही हाल होना है? नहीं, ऑनेस्टली इंडिया दे विच 70% पॉपुलेशन एग्रीकल्चर दे डिपेंड है, सो इंडिया दा जिहड़ा सिनेरियो है इट्स टोटली डिफरेंट दैन यूएस। इंडिया दे विच एक सिंगल फार्मर जिहड़ा एवरेज फार्मर है उहदे कोल 3 acres या 5 acres है, इत्थे 300 acres या 500 acres है, सो उन्हां दा सिनेरियो टोटली डिफरेंट हैगा। पर इंडिया दे विच जिहड़ी रीफॉर्म दी लोड है उह इदां है वी उह जिहड़े 3-3 acres वाले 100 farmer जां 200 farmer जां पूरा पिंड इकट्ठा हो के एक मैनेजमेंट करनगे, उह वी जिहड़ी उन्हां दा प्रोड्यूस है उहनूं कित्थे स्टोर करना है, कित्थे प्रोसैस करना है, कित्थे पैक करना है, ਕਿੱਦਾਂ ਉਹਦੀ ਮਾਰਕੀਟਿੰਗ ਕਰਨੀ ਹੈ ਤੇ ਕਿਹੜੇ ਕਿਹੜੇ ਦੇਸ਼ਾਂ 'ਚ ਕਿਹੜੀ ਕਿਹੜੀ ਸ਼ਿਪਮੈਂਟ ਕਿੱਦਾਂ ਭੇਜਣੀ ਹੈ। ਦੇ ਨੀਡ ਟੂ ਗੈਟ ਟੁਗੈਦਰ ਐਂਡ ਦੇ ਨੀਡ ਟੂ ਫਿਗਰ ਆਊਟ ਦੈਟ ਔਨ ਕੋਆਪਰੇਟਿਵ ਬੇਸਿਸ ਕਿ ਉਹ ਆਪਣੇ ਆਪ ਨੂੰ ਕਿੱਦਾਂ ਇੰਪਰੂਵ ਕਰ ਸਕਦੇ ਆ। ਇੱਕ ਰੀਸੈਂਟ ਐਗਜ਼ਾਮਪਲ ਮੈਨੂੰ ਪਤਾ ਲੱਗੀ ਸੀ, ਇੱਕ ਕੋਈ ਆਪਣਾ ਫਾਰਮਰ ਸੀਗਾ ਹੁਸ਼ਿਆਰਪੁਰ ਡਿਸਟ੍ਰਿਕਟ 'ਚ, ਉਹਦਾ ਗੰਨਾ ਨਹੀਂ ਸੀ ਵਿਕਦਾ, ਉਹਨੇ ਉਹ ਗੰਨੇ ਦਾ ਗੁੜ ਬਣਾ ਕੇ ਵੇਚਣਾ ਸ਼ੁਰੂ ਕਰਤਾ ਤੇ ਉਹ ਕਹਿੰਦਾ ਵੀ ਮੇਰੇ ਕੋਲ 6 months ਤੱਕ ਦੇ ਆਰਡਰ ਪੂਰੇ ਪਏ ਆ, ਮੇਰੇ ਤੋਂ ਪੂਰੇ ਨਹੀਂ ਹੁੰਦੇ। ਇਟਸ ਜਸਟ ਅ ਸਿੰਪਲ ਵੇ ਕਿ ਉਹਨੇ ਗੁੜ ਦੇ ਵਿੱਚ ਸੌਂਫ ਵਗੈਰਾ ਪਾਇਆ, ਮਤਲਬ ਉਹ ਲੋਕਾਂ ਨੂੰ ਚੰਗਾ ਲੱਗਿਆ, ਹੁਣ ਉਹਨੂੰ ਆਰਡਰ ਹੀ ਇੰਨੇ ਜ਼ਿਆਦਾ ਆ ਗਏ ਤੇ ਸੋ ਦੇ ਨੀਡ ਟੂ ਫਿਗਰ ਆਊਟ ਦਾ ਵੇਜ ਕਿ ਉਹਨਾਂ ਨੂੰ ਗੌਰਮੈਂਟ ਦੀ ਲੋੜ ਨਾ ਪਵੇ, ਉਹ ਆਪਣੇ ਆਪ ਇਕੱਠੇ ਹੋਣ, ਆਪੋ ਆਪਣੇ ਰਸਤੇ ਆਪ ਲੱਭਣ ਅਤੇ ਕਿੱਦਾਂ ਉਹਨਾਂ ਨੇ ਪ੍ਰੋਗਰੈਸ ਕਰਨਾ, ਕਿਉਂਕਿ ਗੌਰਮੈਂਟ ਤੋਂ ਹੁਣ ਜਿੰਨਾ ਕਿ ਆਸ ਆਪਾਂ ਰੱਖ ਸਕਦੇ ਹਾਂ ਸਾਰਿਆਂ ਨੂੰ ਪਤਾ ਹੀ ਹੈ। ਜੀ ਜੀ ਜੀ, ਬਟ ਯੂ ਨੋ ਇੱਕ ਤਾਂ ਹੁੰਦਾ ਹੈ ਐਂਡ ਯੂ ਨੋ ਲਾਈਕ ਮੈਂ ਇੱਥੇ ਥੋੜ੍ਹਾ ਡੈਵਲਸ ਐਡਵੋਕੇਟ ਪਲੇ ਕਰਨਾ ਚਾਹੁੰਦੀ ਹਾਂ, ਰਾਈਟ, ਕਿ ओके अगर किसान बिना सरकार दी मदद दे सबसिडीज़ या जो भी तुसी कह लो प्रोग्राम्स हैगे उन्हां दी सहूलतां लई उहदे बगैर अगे तुरदी है, राइट, तुसी MSP नूं भी कट दो, चलो गवर्नमेंट तुहानूं नहीं MSP नहीं दे रही, कोई इदां दा सिनेरियो कि एक छोटा किसान जिहदे मतलब 2-5 acres जमीन है वह एक क्रॉप बना रहा वेच रहा मंडी दे विच, कि कभी भी वह एक छोटा किसान तुसी सरकार नूं कंप्लीटली कट कर रहे हो इक्वेशन तो, ਉਹ ਛੋਟਾ ਕਿਸਾਨ ਡਾਇਰੈਕਟਲੀ ਕਾਰਪੋਰੇਟ ਦੇ ਨਾਲ ਕੋਈ ਵੀ ਕੰਟਰੈਕਟ ਕੋਈ ਵੀ ਇੱਦਾਂ ਦੀ ਬਿਜ਼ਨਸ ਰਿਲੇਸ਼ਨਸ਼ਿਪ ਰੱਖ ਸਕਦਾ, ਕੀ ਸਾਨੂੰ USA ਵਿੱਚ ਵੀ ਇੱਦਾਂ ਦਾ ਕੋਈ ਸਿਨੈਰੀਓ ਵੇਖਣ ਨੂੰ ਮਿਲਦਾ ਹੈ ਕਿ ਇੱਕ ਛੋਟਾ ਫਾਰਮਰ ਕੋਈ ਵੱਡੇ ਕਾਰਪੋਰੇਟ ਐਂਟੀਟੀ ਦੇ ਨਾਲ ਡਾਇਰੈਕਟ ਡੀਲ ਕਰਦਾ, ਇੱਥੇ ਕੀ ਹੋ ਰਿਹਾ ਅਤੇ ਉੱਥੇ ਈ ਕੀ ਇਹ ਪੋਸੀਬਲ ਹੈਗਾ ਵੀ? ਅਸ਼ਵਿਤਾ ਜੀ, ਜਿਹੜਾ ਇੱਥੇ 300 acres ਵਾਲਾ ਕਿਸਾਨ ਹੈ ਜਾਂ 50 acres ਵਾਲਾ ਕਿਸਾਨ ਹੈ, ਉੱਥੇ ਇੱਥੇ ਉਹ ਸਮਾਲ ਫਾਰਮਰ ਆ ਉਹ। ਅੱਛਾ ਜੀ, ਉਹਦੀ ਐਕਸਪਲੋਇਟੇਸ਼ਨ ਹੁੰਦੀ ਹੈ ਇੱਥੇ, ਯੂ ਆਰ ਰਾਈਟ, ਇੱਥੇ ਵੀ ਉਹਨੂੰ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ। ਪਰ ਉਹਨਾਂ ਦਾ ਰਸਤਾ ਉਹਨਾਂ ਨੇ ਇਹ ਲੱਭਿਆ ਹੋਇਆ, ਜਿਵੇਂ ਓਮਡ ਦੇ ਫਾਰਮਰ ਨੇ, ਉਹਨਾਂ ਨੇ ਓਮਡ ਬੋਰਡ ਆਫ ਕੈਲੀਫੋਰਨੀਆ ਬਣਾਇਆ ਹੈ, ਸੋ ਜਿਹੜਾ ਓਮਡ ਬੋਰਡ ਆਫ ਕੈਲੀਫੋਰਨੀਆ ਦੈਟਸ ਦੇ ਰਿਪ੍ਰੈਜ਼ੈਂਟੇਟਿਵ, ਸੋ ਜਦੋਂ ਵੀ ਕੋਈ ਉਹਨਾਂ ਨੂੰ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਜਿਹੜੀ ਗੌਰਮੈਂਟ ਨਾਲ ਫੇਸ ਕਰਨਾ ਪੈਂਦਾ ਜਾਂ ਕਿਸੇ ਕਾਰਪੋਰੇਟ ਨਾਲ ਉਹਨਾਂ ਦੇ ਇਸ਼ੂਜ਼ ਖੜ੍ਹੇ ਹੁੰਦੇ ਆ, ਤਾਂ ਉਹ ਬੋਰਡ ਦੇ ਜਿਹੜੇ ਮੈਂਬਰ ਨੇ ਉਹਨਾਂ ਨੇ ਆਪਣੇ ਵਕੀਲ ਹਾਇਰ ਕੀਤੇ ਹੋਏ, ਉਹਨਾਂ ਦਾ ਬਜਟ ਹੈ ਜੋ ਕਿ ਫਾਰਮਰ ਹੀ ਪੇ ਕਰ ਰਿਹਾ ਅਸਲ 'ਚ, ਹਰੇਕ ਫਾਰਮਰ ਦੀ ਗੱਲ, ਸੋ ਉਹ ਬੋਰਡ ਉਹਨਾਂ ਦੀ ਹੈਲਪ ਕਰਦਾ, ਸੋ ਦੈਟਸ ਹਾਊ ਦੇ ਫਿਗਰ ਆਊਟ। ਪਰ ਓਨੈਸਟਲੀ ਐਕਸਪਲੋਇਟੇਸ਼ਨ ਇੱਥੇ ਵੀ ਹੁੰਦੀ ਆ ਫਾਰਮਰਸ ਦੀ, ਇਟਸ ਨਾਟ ਲਾਈਕ ਵੀ ਇੱਥੇ ਸਾਰੇ ਫਾਰਮਰਸ ਹੈਪੀ ਨੇ, ਦੇ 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 ਫੀਲ ਲਾਈਕ ਵੀ ਜਿੱਥੋਂ ਉਹ ਸਮਾਨ ਪਰਚੇਜ਼ ਕਰਦੇ ਆ ਉਹਨਾਂ ਨੂੰ ਮਹਿੰਗਾ ਮਿਲਦਾ, ਕਿਉਂਕਿ ਛੋਟੇ ਫਾਰਮਰ ਨੇ ਉਹਨਾਂ ਨੂੰ ਘੱਟ ਕੁਆਂਟਿਟੀ 'ਚ ਸਮਾਨ ਲੈਂਦੇ ਆ ਅਤੇ ਉਹਨਾਂ ਨੂੰ ਡਿਸਕਾਊਂਟ ਨਹੀਂ ਮਿਲਦੇ ਜਿਹੜੇ ਕਿ ਵੱਡੇ ਕਾਰਪੋਰੇਟਸ ਨੂੰ ਮਿਲਦੇ ਆ। ਸੇਮ ਥਿੰਗ, ਦ ਪ੍ਰੋਬਲਮਸ ਆਰ ਸਿਮਿਲਰ, ਬਟ ਦੇਰ ਆਰ ਸੋਲਿਊਸ਼ਨਸ ਹੇਅਰ ਐਂਡ ਦੇਰ ਇਜ਼ ਅ ਸਮਬਡੀ ਹੂ ਲਿਸਨ ਟੂ ਦੈਮ। That's where the problem is. In India,
Nobody's listening to them. That's what the problem is. Yeah, and I think to some extent, even though jo kisan unions han bahut you know ubhar ke apna role nibha rahiyan han, unna de aagu is sangharsh de bilkul agge khad ke lead kar rahe hain bahut hi suljhe hue tarike nal, but I think kise na kise had tak apa keh sakde hain ki oh unionization oh jo is tarah de groups is tarah de boards bane hue hain jinna de vich kafi ajj di ਦੇ ਵਿੱਚ ਯੂਐਸਏ ਦੇ ਵਿੱਚ ਸਟਰੈਂਥ ਹੈਗੀ ਇੱਕ ਛੋਟੇ ਕਿਸਾਨ ਨੂੰ ਰਿਪਰੈਜ਼ੈਂਟ ਕਰਨ ਦੀ ਉਹ ਕਿਤੇ ਨਾ ਕਿਤੇ ਇੰਡੀਆ ਦੇ ਵਿੱਚ ਲੈਕਿੰਗ ਹੈ ਯੂ ਨੋ ਪੁਸ਼ਪਿੰਦਰ ਜੀ ਤੁਸੀਂ ਇਹ ਕਾਰਪੋਰੇਟ ਦੀ ਗੱਲ ਕੀਤੀ ਸੋ ਆਈ ਡੋਂਟ ਵਾਂਟ ਟੂ ਟਾਕ ਅਬਾਊਟ ਯੂ ਨੋ ਕਾਰਪੋਰੇਟਸ ਇੱਕ ਸਿਨੋਨਿਮਸ ਵਰਡ ਹੈ ਕੈਪੀਟਲਿਜ਼ਮ ਰਾਈਟ ਅਤੇ ਟੈਕਨੋਲੋਜੀ ਐਂਡ ਕੈਪੀਟਲਿਜ਼ਮ ਵਾਂਸ ਅਗੇਨ ਇਹ ਸਾਰੀ ਚੀਜ਼ਾਂ ਮਾਡਰਨਾਈਜੇਸ਼ਨ ਦੀ ਤਰਫ ਲੈ ਕੇ ਜਾ ਰਹੀਆਂ ਪੂਰੀ ਦੁਨੀਆ ਨੂੰ ਇਟਸ ਇਨਐਵਿਟੇਬਲ ਹੈ ਨਾ ਸੋ ਆਈ ਵਾਂਟ ਟੂ ਟਾਕ ਅਬਾਊਟ ਕਿ ਉਹਦਾ ਕਿਸਾਨੀ ਦੇ ਫਿਊਚਰ 'ਤੇ ਅਤੇ ਖਾਸ ਕਰਕੇ ਇਸ ਮੂਵਮੈਂਟ 'ਤੇ ਕੀ ਇਫੈਕਟ ਹੋਏਗਾ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕਦੇ ਹਾਂ ਪੁਸ਼ਪਿੰਦਰ ਜੀ ਸਾਡੇ ਨਾਲ ਜੁੜੇ ਹਨ ਤੁਸੀਂ ਵੀ ਜੁੜੇ ਰਹੋ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਇਆ ਗੱਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਜਿੱਥੇ ਇਹ ਕਿਸਾਨੀ ਮੋਰਚਾ ਇੰਨੇ ਮਹੀਨਿਆਂ ਤੋਂ ਚੱਲ ਰਿਹਾ ਅਤੇ ਅੱਜ ਇੱਕ ਸਟੇਲਮੇਟ ਇੱਕ ਇੰਪੈਸ ਰੀਚ ਹੋ ਗਿਆ ਦੋਨੋਂ ਸਾਈਡਸ ਅੱਗੇ ਨਾ ਵੱਧ ਰਹੀਆਂ ਨਾ ਪਿੱਛੇ ਹਟ ਰਹੀਆਂ ਕਿ ਸਾਨੂੰ ਆਪਣੀ ਸੋਚ ਕਿਸ ਪਾਸੇ ਲਗਾਉਣੀ ਚਾਹੀਦੀ ਹੈ ਜਦੋਂ ਆਪਾਂ ਇਸ ਮੂਵਮੈਂਟ ਨੂੰ ਅੱਗੇ ਵਧਾਉਣ ਦੀ ਗੱਲ ਕਰਦੇ ਹਾਂ ਜਾਂ ਹੋਰ ਸਮਝਣ ਦੀ ਗੱਲ ਕਰਦੇ ਹਾਂ ਕਿ ਹਿਸਟਰੀ ਸਾਨੂੰ ਕੀ ਦਿਖਾ ਸਕਦੀ ਹੈ ਅਤੇ US ਦਾ ਮਾਡਲ ਕੀ ਸਾਨੂੰ ਸਿਖਾ ਸਕਦਾ ਹੈ ਇੰਡੀਆ ਬਾਰੇ ਸਾਡੇ ਨਾਲ ਜੁੜੇ ਹਨ ਪੁਸ਼ਪਿੰਦਰ ਸਿੰਘ ਪਾਤਰਾ ਜੀ ਪੁਸ਼ਪਿੰਦਰ ਜੀ ਯੂ ਨੋ ਆਫ ਕੋਰਸ ਯੂਨਾਈਟਿਡ ਸਟੇਟਸ ਇੱਕ ਆਪਾਂ ਕਹਿ ਸਕਦੇ ਹਾਂ ਅੱਜ ਦੀ ਡੇਟ ਦੇ ਵਿੱਚ ਇੱਕ ਟੈਕਨੋਲੋਜੀਕਲ ਜਾਇੰਟ ਹੈ ਇੱਕ ਕੈਪੀਟਲਿਸਟ ਸੁਪਰ ਪਾਵਰ ਹੈ ਦੁਨੀਆ ਦੇ ਵਿੱਚ ਹੈ ਨਾ ਆਈ ਥਿੰਕ ਜਦੋਂ ਕੈਪੀਟਲਿਜ਼ਮ ਦੀ ਗੱਲ ਆਉਂਦੀ ਹੈ ਇਹ ਚੀਜ਼ ਨੂੰ USA ਤੋਂ ਬਿਹਤਰ ਕੌਣ ਰੈਪ੍ਰਜੈਂਟ ਕਰਦਾ ਹੈ ਗਲੋਬਲ ਸਟੇਜ ਦੇ ਵਿੱਚ ਰਾਈਟ ਐਂਡ ਆਈ ਥਿੰਕ ਕਿਤੇ ਨਾ ਕਿਤੇ ਉਸ ਚੀਜ਼ ਦਾ ਰਿਲੇਸ਼ਨ ਇੱਥੇ ਦੀ ਕਰੰਟ ਸਟੇਟ ਆਫ ਐਗਰੀਕਲਚਰ ਦੇ ਨਾਲ ਜੁੜਿਆ ਹੋਇਆ ਹੈ ਸੋ ਉਸ ਚੀਜ਼ ਨੂੰ ਲੈ ਕੇ ਮੈਂ ਇੰਡੀਆ ਬਾਰੇ ਹੁਣ ਗੱਲ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ ਰਾਈਟ ਸੋ ਇਹ ਜੋ ਬਿਲਜ਼ ਹਨ ਜਦੋਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਦੀ ਤਾਰੀਫ ਹੁੰਦੀ ਹੈ ਜੋ ਵੀ ਇਹਨਾਂ ਦੀ ਤਾਰੀਫ ਕਰਦਾ ਉਹ ਕਹਿੰਦੇ ਕਿ ਦੇਖੋ ਜੀ ਇਨ ਬਿਲਸ ਰਾਹੀਂ ਜੋ ਭਾਰਤ ਦਾ ਕਿਸਾਨ ਹੈ ਉਹਨੂੰ ਮਾਡਰਨ ਏਜ ਵਿੱਚ ਲੈ ਕੇ ਆ ਰਹੇ ਹਾਂ ਆਪਾਂ ਉਹਨਾਂ ਨੂੰ ਐਪਸ ਯੂ ਨੋ ਫੋਨ ਦੇ ਰਾਹੀਂ ਤੁਹਾਡੀ ਐਪ ਦੇ ਥਰੂ ਉਹ ਮਾਰਕੀਟ ਪਲੇਸ ਵਿੱਚ ਟ੍ਰੇਡ ਕਰ ਸਕਦੇ ਹੈ ਗਲੋਬਲ ਉਹਨਾਂ ਦੇ ਕੋਲ ਮਾਰਕੀਟ ਪਲੇਸ ਅਵੇਲੇਬਲ ਹੋਏਗੀ ਯੂ ਨੋ ਬਟ ਇੰਡੀਆ ਦੇ ਕਿਸਾਨ ਦੀ ਰਿਐਲਿਟੀ ਯੂ ਨੋ ਇਟਸ ਕੋਈ ਇਹ ਸਰਪ੍ਰਾਈਜ਼ਿੰਗ ਚੀਜ਼ ਨਹੀਂ ਹੈਗੀ ਉਸ ਲੈਵਲ ਤੱਕ ਨਹੀਂ ਪਹੁੰਚੀ ਕਿ ਉਹ ਐਪਸ ਯੂਜ਼ ਕਰਨ ਹੈ ਨਾ ਆਈ ਮੀਨ ਇੱਦਾਂ ਦੇ ਵੀ ਪਿੰਡ ਹੈਗੇ ਜਿੱਥੇ ਤਾਂ ਬਿਜਲੀ ਵੀ ਸਾਰਾ ਟਾਈਮ ਨਹੀਂ ਆਉਂਦੀ ਇੰਟਰਨੈਟ ਜਾਂ ਯੂ ਨੋ ਸਮਾਰਟਫੋਨ ਐਕਸੈਸ ਦਾ ਚਲੋ ਦੂਰ ਦੀ ਗੱਲ ਹੈ ਸੋ ਤੁਹਾਡੇ ਖਿਆਲ 'ਚ ਜਦੋਂ ਆਪਾਂ ਇੱਕ ਯੂ ਨੋ ਡੈਮੋਕਰੇਸੀ ਦੀ ਗੱਲ ਕਰਦੇ ਹਾਂ ਜੋ ਇਸ ਵੇਲੇ ਸਾਡੀ ਸਾਰਿਆਂ ਦੀ ਉਮੀਦ ਹੈ ਕਿ ਡੈਮੋਕਰੇਸੀ ਸਾਨੂੰ ਵੇਖਣ ਨੂੰ ਮਿਲੇ ਇੰਡੀਆ ਦੇ ਵਿੱਚ ਇਸ ਮੂਵਮੈਂਟ ਦੇ ਵਿੱਚ ਡੈਮੋਕਰੇਸੀ ਦੀ ਜਿੱਤ ਹੋਣੀ ਚਾਹੀਦੀ ਹੈ ਡੈਮੋਕਰੇਸੀ ਵਰਸਿਸ ਕੈਪੀਟਲਿਜ਼ਮ ਤੁਹਾਡੇ ਖਿਆਲ 'ਚ ਇਸ ਮੋਰਚੇ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਕਿਹੜੀ ਜੀਤ ਹੋਏਗੀ ਓਕੇ ਸੋ ਜਿਵੇਂ ਤੁਸੀਂ ਵੀ ਸੁਣਿਆ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਇੱਥੇ ਵੀ ਸੱਚ ਦੀ ਜਿੱਤ ਹੋਣੀ ਹੈ ਟਾਈਮ ਲੱਗੂਗਾ ਜਿਵੇਂ ਜਿਵੇਂ ਟਾਈਮ ਪਾਸ ਹੋਊਗਾ ਲੋਕਾਂ ਨੇ ਰੂਲਿੰਗ ਪਾਰਟੀ ਤੋਂ ਆਪਣਾ ਸਪੋਰਟ ਖਿੱਚੀ ਜਾਣੀ ਹੈ ਤੁਸੀਂ ਵੇਖਿਓ ਜਿਹੜੇ ਲੋਕ ਅੱਜ BJP ਨਾਲ ਖੜੇ ਆ ਸਾਰਿਆਂ ਨੇ ਹਟ ਜਾਣਾ ਬਿਕੋਜ਼ ਉਹ ਸੱਚ ਦੇ ਨਾਲ BJP ਸੱਚ ਨਹੀਂ ਬੋਲ ਰਹੀ ਉਹ ਲੋਕਾਂ ਨੂੰ ਜਿੰਨਾ ਗੁੰਮਰਾਹ ਕਰ ਰਹੀ ਹੈ ਉਹਦੇ ਕਰਕੇ ਲੋਕਾਂ ਨੇ BJP ਦੇ ਆਪਦੇ ਉਹਨਾਂ ਦੇ ਸਪੋਰਟਰਾਂ ਨੇ ਉਹਨਾਂ ਨੂੰ ਛੱਡ ਜਾਣਾ ਇਟਸ ਗੋਇੰਗ ਟੂ ਹੈਪਨ ਇਟਸ ਜਸਟ ਕਿ ਆਪਾਂ ਨੂੰ ਹੁਣ ਕਿਉਂਕਿ ਆਪਾਂ ਹੁਣ ਜਿਸ ਟਾਈਮ ਚੋਂ ਲੰਘ ਰਹੇ ਹਾਂ ਆਪਾਂ ਨੂੰ ਐਂ ਲੱਗਦਾ ਵੀ ਦੇ ਆਰ ਵੈਰੀ ਸਟਰੋਂਗ ਦੇ ਆਰ ਨਾਟ ਲਿਸਨਿੰਗ ਟੂ ਅਸ ਬਟ ਜਿਹੜੀ ਡੈਮੋਕਰੇਸੀ ਹੈ ਉਹਨੇ ਜਿੱਤਣਾ ਜਿਹੜੀ ਕੈਪੀਟਲਿਜ਼ਮ ਹੈ ਉਹਨੂੰ ਡੈਮੋਕਰੇਸੀ ਦੇ ਨਾਲ ਲਾਲ ਕੇ ਚੱਲਣਾ ਪੈਣਾ ਡੈਮੋਕਰੇਸੀ ਸ਼ੁੱਡ ਬੀ ਦਾ ਲੀਡਰ ਨਾਟ ਦਾ ਕੈਪੀਟਲਿਜ਼ਮ ਸ਼ੁੱਡ ਬੀ ਦਾ ਲੀਡਰ ਜਿਹੜੀ ਕੈਪੀਟਲਿਜ਼ਮ ਵੀ ਹੈ ਜਦੋਂ ਆਪਾਂ ਇੱਥੇ ਅਮਰੀਕਾ 'ਚ ਦੇਖਦੇ ਹਾਂ ਨਾ ਸ਼ਮਿਤਾ ਜੀ ਉਹ ਲੋਕਾਂ ਦੇ ਉਲਟ ਹੋ ਕੇ ਨਹੀਂ ਜਾਂਦੇ ਜਦੋਂ ਵੀ ਕੋਈ ਵੀ ਤੁਸੀਂ ਮੂਵਮੈਂਟ ਦੇਖਦੇ ਹੋ ਜਿਵੇਂ ਇੱਥੇ ਬਲੈਕ ਲਾਈਵਸ ਮੈਟਰ ਵਾਲੀ ਮੂਵਮੈਂਟ ਚੱਲੀ ਸੀ ਤੁਸੀਂ ਨੋਟਿਸ ਕੀਤਾ ਹੋਣਾ ਜਿੰਨੀਆਂ ਵੀ ਵੱਡੀਆਂ ਕੰਪਨੀਆਂ ਸੀ ਫੇਸਬੁੱਕ ਗੂਗਲ AT&T ਆਪਣਾ ਟਵਿੱਟਰ
ਉਹਨਾਂ ਸਾਰਿਆਂ ਦੀ ਸਪੋਰਟ ਸੀ ਬਲੈਕ ਲਾਈਫ ਮੈਟਰ ਨੂੰ। ਯਾ ਸੋ ਉਹਦਾ ਰੀਜ਼ਨ ਇਹੀ ਹੈ ਵੀ ਕੋਈ ਵੀ ਕੰਪਨੀ ਹੈ ਜਿਨ੍ਹਾਂ ਦਾ ਗੋਲ ਹੈ ਕਿ ਲੋਕਾਂ ਨਾਲ ਬਿਜ਼ਨਸ ਕਰਨਾ, ਦੇ ਡੂ ਨੋਟ ਗੋ ਅਗੇਂਸਟ ਪੀਪਲ। ਯਾ ਸੋ ਜੇ ਰਿਲਾਇੰਸ ਨੇ ਆਪਦਾ ਤੇਲ ਵੇਚਣਾ ਹੈ, ਆਪਦੇ ਸੈੱਲ ਫੋਨ ਵੇਚਣੇ ਹੈ, ਮੈਨੂੰ ਹੈਰਾਨੀ ਹੁੰਦੀ ਹੈ ਵੀ ਉਹ ਲੋਕਾਂ ਦੇ ਉਲਟ ਜਾ ਕੇ ਕਿੱਦਾਂ ਵੇਚ ਲੈਣਗੇ। ਯਾ ਆਈ ਮੀਨ ਇਹ ਕੁਐਸਚਨ ਬਹੁਤ ਵੱਡਾ ਹੈ, ਰਾਈਟ? ਅੱਜ ਹੀ ਖਬਰ ਨਿਕਲੀ ਕਿ ਪੰਜਾਬ ਦੇ ਵਿੱਚ ਵੀ ਰਿਲਾਇੰਸ ਨੂੰ ਹਲੇ ਵੀ ਜੀਓ ਨੂੰ ਵੋਡਾਫੋਨ ਦੇ ਉੱਤੇ ਜਾ ਕੇ ਕੰਟਰੈਕਟਸ ਬਿਡਸ ਮਿਲ ਰਹੀ ਹੈ। ਸੋ ਵੰਸ ਅਗੇਨ ਯੂ ਨੋ, ਅਗਰ ਇੱਦਾਂ ਦੀ ਸਿਚੁਏਸ਼ਨ ਕ੍ਰੀਏਟ ਕੀਤੀ ਜਾਂਦੀ ਹੈ ਜਿੱਥੇ ਤੁਸੀਂ ਲੋਕਾਂ ਨੂੰ ਹੀ ਇਕੁਏਸ਼ਨ ਤੋਂ ਕੱਢ ਦਿਓ, ਅਤੇ ਸਰਕਾਰ ਅਤੇ ਕਾਰਪੋਰੇਟਸ ਹੈ ਨਾ, ਜਾਂ ਸਰਕਾਰ ਕੈਪੀਟਲਿਜ਼ਮ ਦੇ ਨਾਲ ਰਲ ਕੇ ਡੈਮੋਕਰੇਸੀ ਨੂੰ ਪਿੱਛੇ ਛੱਡ ਰਹੀ ਹੈ, ਉਸ ਸਿਚੁਏਸ਼ਨ ਦੇ ਵਿੱਚ ਤੁਹਾਡੇ ਖਿਆਲ 'ਚ ਕਿਸ ਤਰ੍ਹਾਂ ਦਾ ਰਿਜ਼ਲਟ ਐਕਸਪੈਕਟ ਹੋ ਸਕਦਾ ਹੈ? ਵਟ ਆਈ ਐਕਸਪੈਕਟ, ਜਿੰਨੇ ਵੀ ਕੈਪੀਟਲਿਸਟ ਕੰਪਨੀਜ਼ ਹੈਗੀਆਂ, ਕਾਰਪੋਰੇਟ ਕੰਪਨੀਆਂ ਹੈਗੀਆਂ, ਇਹਨਾਂ ਨੇ ਵੇਖਣਾ ਕਿ ਇਹਨਾਂ ਦੇ ਪ੍ਰੋਫਿਟਸ ਘਟਦੇ ਜਾ ਰਹੇ ਆ, ਕਿਉਂਕਿ ਉਹਨਾਂ ਦੇ ਸਰਵਾਈਵ ਹੋਣ ਲਈ ਉਹਨਾਂ ਨੂੰ ਕੁਛ ਨਾ ਕੁਛ ਫਿਗਰ ਆਊਟ ਕਰਨਾ ਪੈਣਾ। ਅਲਟੀਮੇਟਲੀ ਉਹਨਾਂ ਨੇ ਹੀ ਬੀਜੇਪੀ ਦੇ ਉਲਟ ਹੋ ਜਾਣਾ। ਤੁਸੀਂ ਵੇਖਦੇ ਜਾਓ ਇਹ ਸਾਰੀ ਸਿਚੁਏਸ਼ਨ ਵਿਦ ਟਾਈਮ ਇਟਸ ਗੋਇੰਗ ਟੂ ਚੇਂਜ। ਈਵਨ ਬੀਜੇਪੀ ਦੇ ਜਿਹੜੇ ਵਰਕਰਸ ਨੇ, ਜਿਹੜੇ ਹੁਣ ਪੰਜਾਬ ਦੇ ਵਿੱਚ ਬੀਜੇਪੀ ਦੇ ਵਰਕਰ ਆਪਣੇ ਆ ਖੜ ਵੀ ਨਹੀਂ ਸਕੇ, ਉਹਨਾਂ ਨੂੰ ਇੰਡੀਪੈਂਡੈਂਟ ਖੜਨਾ ਪਿਆ ਜਿਹੜੀਆਂ ਲੋਕਲ ਚੋਣਾਂ ਹੋਈਆਂ ਸੀ। ਇਹ ਚੀਜ਼ਾਂ ਪੂਰੇ ਦੇਸ਼ 'ਚ ਹੋਣੀਆਂ, ਇਹਨਾਂ ਨੂੰ ਸਪੋਰਟ ਘਟਣੀ ਹੈ। ਇਹਨਾਂ ਦੀ ਬਦਨਾਮੀ ਆਲਰੇਡੀ ਇੰਡੀਆ 'ਚ ਤਾਂ ਹੋ ਹੀ ਚੁੱਕੀ ਹੈ, ਇੰਟਰਨੈਸ਼ਨਲ ਲੈਵਲ 'ਤੇ ਵੀ ਹੋਣੀ ਹੈ। ਇਹ ਜਿੰਨੀ ਵੀ ਲੀਡਰਸ਼ਿਪ ਹੈ, ਜਿਹੜੀ ਕਿ ਆਈ ਵੁੱਡ ਨਾਟ ਹੈਜੀਟੇਟ ਟੂ ਸੇ ਕਿ ਜਿਹੜੀ ਅਨਪੜ੍ਹ ਲੀਡਰਸ਼ਿਪ ਹੈ, ਉਹਨਾਂ ਨੂੰ ਸ਼ਰਮਿੰਦਗੀ ਦਾ ਮੂੰਹ ਵੇਖਣਾ ਪਊਗਾ ਇੱਕ ਦਿਨ। ਸੋ ਇਟਸ ਗੋਇੰਗ ਟੂ ਹੈਪਨ, ਇਟ ਟੇਕਸ ਟਾਈਮ। ਐਂਡ ਅਗੇਨ, ਜਿਵੇਂ ਆਪਾਂ ਗੱਲ ਕਰ ਰਹੇ ਸੀ, ਸੱਚ ਨੇ ਜਿੱਤਣਾ, ਝੂਠ ਨੇ ਹਾਰਨਾ, ਅਤੇ ਇਹ ਜਿਹੜੀ ਕੈਪੀਟਲਿਜ਼ਮ ਹੈ, ਦੇ ਆਲਸੋ ਹੈਵ ਟੂ ਫੋਲੋ ਬੀ ਵਟ ਪੀਪਲ ਵਾਂਟ, ਬਿਕੋਜ਼ ਪੀਪਲ ਇਜ਼ ਪਾਵਰ। ਜੀ, ਸੋ ਯੂ ਨੋ ਦੈਟ ਬ੍ਰਿੰਗਸ ਮੀ ਟੂ ਮਾਈ ਨੈਕਸਟ ਕੁਐਸਚਨ। ਤੁਸੀਂ ਬਹੁਤ ਪਰਫੈਕਟਲੀ ਟ੍ਰਾਂਜੀਸ਼ਨ ਮੇਰੇ ਲਈ ਸੈੱਟ ਕਰਤੀ ਇੱਥੇ। ਤੁਸੀਂ ਕੈਲੀਫੋਰਨੀਆ ਦੇ ਰਹਿਣ ਵਾਲੇ ਹੋ, ਰਾਈਟ? ਕੈਲੀਫੋਰਨੀਆ ਦੇ ਵਿੱਚ ਸਿਲੀਕੋਨ ਵੈਲੀ ਹੈ। ਸਿਲੀਕੋਨ ਵੈਲੀ ਦਾ ਯੂ ਨੋ ਇੱਕ ਆਪਾਂ ਕਹਿ ਸਕਦੇ ਹਾਂ ਇੱਕ ਨੋਨ ਫਰੇਜ਼ ਹੈਗਾ, ਨੋਨ ਕਹਾਵਤ ਹੈ ਸਿਲੀਕੋਨ ਵੈਲੀ ਨੂੰ ਲੈ ਕੇ, ਕਿ ਸਿਲੀਕੋਨ ਵੈਲੀ ਸਪੈਸ਼ਲਾਈਜ਼ਸ ਇਨ ਪੁਟਿੰਗ ਐਵਰੀਵਨ ਆਊਟ ਆਫ ਬਿਜ਼ਨਸ। ਕਿ ਟੈਕਨੋਲੋਜੀ ਦੀ ਇੱਕ ਕਿਸਮ ਦਾ ਰੋਲ ਹੀ ਇਹ ਹੈਗਾ ਕਿ ਇਹ ਆਪਣੇ ਆਪ ਨੂੰ ਹਮੇਸ਼ਾ ਰੀਇਨਵੈਂਟ ਕਰਦੀ ਹੈ, ਅਤੇ ਜੋ ਵੀ ਸਟੈਟਸ ਕੋ ਹੈ ਉਹਨੂੰ ਪਿੱਛੇ ਛੱਡਣਾ ਹੀ ਛੱਡਣਾ ਹੈ ਟੈਕਨੋਲੋਜੀ ਨੇ। ਦੈਟਸ ਅੰਡਰਸਟੂਡ, ਰਾਈਟ? ਅਗਰ ਆਪਾਂ ਟੈਕਨੋਲੋਜੀ ਨੂੰ ਕਿਸਾਨੀ ਦੁਨੀਆ ਦੇ ਵਿੱਚ ਲੈ ਕੇ ਆ ਰਹੇ ਹਾਂ, ਐਗਰੀਕਲਚਰ ਵਿੱਚ ਲੈ ਕੇ ਆ ਰਹੇ ਹਾਂ, USA ਦੇ ਵਿੱਚ ਵੀ ਜਿਸ ਲੈਵਲ ਦੀ ਟੈਕਨੋਲੋਜੀ ਅੱਜ ਦੀ ਡੇਟ ਵਿੱਚ ਫਾਰਮਸ ਵਿੱਚ, ਖਾਸ ਕਰਕੇ ਵੱਡੇ ਫਾਰਮਸ ਵਿੱਚ ਵੇਖਣ ਨੂੰ ਮਿਲਦੀ ਹੈ, ਦੈਟ ਇਜ਼ ਖਰਿੰਗ ਮੈਨੂਅਲ ਲੇਬਰ ਆਊਟ, ਹੈ ਨਾ? ਤੁਸੀਂ ਮੈਨੂਅਲ ਲੇਬਰ ਨੂੰ ਕੱਢ ਕੇ ਟੈਕਨੋਲੋਜੀਕਲ ਲੇਬਰ ਇੰਪਲੋਏ ਕਰ ਰਹੇ ਹੋ ਇੰਡੀਆ ਦੇ ਵਿੱਚ। ਵੰਸ ਅਗੈਨ, ਡੂ ਯੂ ਥਿੰਕ ਦਿਸ ਇਜ਼ ਇਨਐਵਰੇਬਲ? ਇਹਦਾ ਇਸ ਸੰਘਰਸ਼ ਦੇ ਨਾਲ ਕਿਸ ਤਰ੍ਹਾਂ ਦਾ ਰਿਲੇਸ਼ਨ ਹੈ, ਕਿਸ ਤਰ੍ਹਾਂ ਇਹ ਸੰਘਰਸ਼ ਨੂੰ ਅਫੈਕਟ ਕਰੇਗਾ ਤੁਹਾਡੇ ਖਿਆਲ 'ਚ? ਓਨੈਸਟਲੀ, ਟੈਕਨੋਲੋਜੀ ਜਿੰਨੀ ਜਿਸ ਲੈਵਲ ਨਾਲ ਸਪਰੈਡ ਹੋ ਰਹੀ ਹੈ, ਉਹਨੇ ਇੰਡੀਆ 'ਚ ਵੀ ਜਾਣਾ ਹੀ ਜਾਣਾ। ਟੈਕਨੋਲੋਜੀ ਨੂੰ ਐਕਸੈਪਟ ਕਰਨ ਲੱਗਿਆਂ ਕਈ ਵਾਰੀ ਜਿਹੜਾ ਪੂਅਰ ਤਬਕਾ ਹੁੰਦਾ ਉਹ ਥੋੜ੍ਹਾ ਟਾਈਮ ਨਾਲ ਐਕਸੈਪਟ ਕਰਦਾ, ਬਟ ਅਲਟੀਮੇਟਲੀ ਜਦੋਂ ਟੈਕਨੋਲੋਜੀ ਐਕਸੈਸੀਬਲ ਹੋ ਜਾਂਦੀ ਹੈ, ਥੋੜ੍ਹੀ ਕੋਸਟ ਵੀ ਘੱਟ ਜਾਂਦੀ ਹੈ, ਫਿਰ ਉਹਨੂੰ ਸਾਰੇ ਅਡੋਪਟ ਕਰ ਲੈਂਦੇ ਆ। ਸੋ ਟੈਕਨੋਲੋਜੀ ਇਜ਼ ਨੋ ਡਾਊਟ ਇਟਸ ਗੋਇੰਗ ਟੂ ਇੰਡੀਆ, ਇਟ ਵਿਲ ਬੀ ਵੈਲ ਐਕਸੈਪਟਡ ਬਾਏ ਈਵਨ ਸਮਾਲ ਫਾਰਮਰਸ। ਇਟਸ ਇਨਐਵਿਟੇਬਲ, ਲਾਈਕ ਯੂ ਸੈਡ, ਇਟਸ ਗੋਇੰਗ ਹੈਪਨ, ਬਟ ਜਿਹੜੀ ਇਹ ਟੈਕਨੋਲੋਜੀ ਹੈ, ਇਟਸ ਗੋਇੰਗ ਹੈਲਪ ਪੀਪਲ। ਈਵਨ USA ਦੇ ਵਿੱਚ ਵੀ, ਜੇ ਆਪਾਂ ਆਈ ਅੰਡਰਸਟੈਂਡ ਜਿਹੜਾ ਤੁਸੀਂ ਪੁਆਇੰਟ ਕਹਿ ਰਹੇ ਹੋ, ਆਰਟੀਫਿਸ਼ਲ ਇੰਟੈਲੀਜੈਂਸ ਜਿਹੜੀ ਹੈ ਉਹਨੂੰ ਹਮੇਸ਼ਾ ਲੇਬਰ ਜਿਹੜੀ ਹੁੰਦੀ ਹੈ ਆਪਣੇ ਕਰਨ ਵਾਲੇ ਲੋਕ ਦੀ ਤਰ੍ਹਾਂ ਵੇਖਦੀ ਹੈ, ਹਾਂ, ਕਿ ਖਤਰਾ ਹੈਗਾ ਸਾਨੂੰ, ਜੌਬਸ ਕੱਟ ਹੋ ਰਹੀਆਂ, ਬਟ ਇਟਸ ਨਾਟ ਲਾਈਕ ਦੈਟ, ਦੇ ਕ੍ਰੀਏਟ ਅਨਦਰ ਕਾਈਂਡ ਆਫ ਜੌਬਸ। ਅੱਛਾ ਜੀ। ਸੋ ਟੈਕਨੋਲੋਜੀ ਦੇ ਨਾਲ ਜੌਬਸ ਕ੍ਰੀਏਟ ਵੀ ਹੁੰਦੀਆਂ, ਜੇ ਕੁਝ ਜੌਬਸ ਬੰਦ ਹੁੰਦੀਆਂ, ਕੁਝ ਨਵੀਆਂ ਜੌਬਸ ਆਉਂਦੀਆਂ ਨਹੀਂ ਹੈ। ਜਸਟ ਲਾਈਕ ਜਿਵੇਂ ਇੱਕ ਰੀਸੈਂਟਲੀ ਜਿਵੇਂ ਹੁਣ ਅਸੀਂ ਫ੍ਰਿਜ਼ ਨੂੰ ਚਾਹਤੇ ਟਰੱਕਿੰਗ ਇੰਡਸਟਰੀ ਨਾਲ ਬਹੁਤ ਡੀਲ ਕਰਦੇ ਹਾਂ। ਸੋ ਟਰੱਕ ਡਰਾਈਵਰਸ ਦੇ ਦਿਮਾਗ 'ਚ ਕਦੇ ਕਦੇ ਦਿਮਾਗ 'ਚ ਆਉਂਦਾ ਵੀ ਜੇ ਟਰੱਕ ਟੈਸਲਾ ਦੇ ਆਪਣੇ ਆਪ ਹੀ ਲੋਡਸ ਟਰਾਂਸਫਰ ਕਰਨ ਲੱਗ ਗਏ ਤਾਂ ਸਾਡੀ ਕੀ ਲੋੜ ਪੈਣੀ ਹੈ? ਇਸ ਨਾਲ ਉਹਨਾਂ ਦੀ ਕਿਤੇ ਨਾ ਕਿਤੇ ਹੋਰ ਲੋੜ ਪੈ ਜੂ। ਟਰੱਕ ਨੂੰ ਕੋਈ ਨਾ ਕੋਈ ਬੰਦਾ ਰੂਮ 'ਚ ਬੈਠਾ ਓਪਰੇਟ ਕਰੂਗਾ, ਇਸ ਨਾਲ ਲਾਈਕ ਦੈਟ ਵੀ ਟਰੱਕ ਆਪਣੇ ਆਪ ਹੀ ਚੱਲੂਗਾ।
So jobs will be there. They just change the way they do the work. Hmm. Population will be there. Jobs will be there. Technology, artificial intelligence ne lokan diyan jobs nahi khatam kar deniyan, lokan diyan jobs change kar deniyan. Hmm. Aur ATM de onal kehda bank band ho gaye. Ji, that is very true. Very true. जो तुम बैंक जाते हो कोई भी इशू आता तो लभदे हो कि मैं कोई बंदा मिल जाए मेरी हेल्प कर दे कि मैं कि मशीन के नाल की गल करा सो यू नो पुष्पिंदर जी थोड़े नाल ये डिस्कशन दे विच एक पॉइंट मतलब काफ़ी क्लीयर होया है कि ये जो किसानी मोर्चा है या जो किसानों का मुद्दा है इस वेले इंडिया दे विच प्ले आउट हो रहा है जिहदी पूरी दुनिया दे विच इंप्लीकेशंस होनी है राइट उन्होंने सब तो ज़्यादा खतरा ना टेक्नोलॉजी तो है ना कैपीटलिज्म तो है ना आपां तां इह वी कह सकदे हां कारपोरेट्स तो भी खतरा नहीं है बिकॉज कारपोरेट्स नूं तां लोड हैगी उन कस्टमर्स दी अल्टीमेटली राइट दैट इज़ अ फैक्ट कि अगर उन्हां नूं पैसा चाहिए उन्हां नूं कस्टमर्स उन्हां नूं गाहक चाहिए होने राइट उन्हां नूं खतरा हैगा लीडरशिप तो ते सरकार तो जो अनपढ़ लीडरशिप तो अश्मिता जी अनपढ़ लीडरशिप तो जी सो जिते लीडरशिप ते सरकार दी गल आंदी है आई मीन लोकां दे हथ दे विच एक डेमोक्रेसी दे विच अपनी आवाज़ नू उठाना ते अपने हक दे लई लड़ाई लड़ना एट द एंड ऑफ द डे कम्स डाउन टू वन सिंपल थिंग उना दी वोट है ना ते वोट नू लैके आई मीन आई नो दिस इज थोड़ा जा डिफरेंट हुन किसानी मोर्चे तो क्वेश्चन होन जा रहा है बट यू नो इट्स ऑल रिलेटेड राइट सो आई वांट टू आस्क यू अबाउट दैट कि अगर इन्ने ज़्यादा लोग की इस वेले प्रोटेस्ट कर रहे हैं सरकार दे खिलाफ सरकार दी लीडरशिप दे खिलाफ ते जिथे वोट्स दी गल आंदी सरकार नू किस तरह दा एक डर होना चाहिए जो शायद नहीं महसूस हो रहा है क्यों बट एक छोटी जी ब्रेक लेते रुकते हैं सो तुसी साडे नाल इस तरह जुड़े रहो व्यूअर्स तुसी भी जुड़े रहो मिलते हैं ब्रेक तो उस पार ब्रेक तो बस आए दा स्वागत तुसी वेख रहे हो प्रोग्राम अज दा मुद्दा ते गल हो रही है पुष्पिंदर सिंह पात्रा जी दे नाल एग्रीकल्चर यूनाइटेड स्टेट्स दे विच इंडस्ट्री किस तरह इत्थे दी इंडस्ट्री ते इंडिया दी इंडस्ट्री नूं अगर आपां कंपेयर करदे आं की लैसनस आपां सीख सकदे आं जो शायद इस मोर्चे दी सानूं समझ होर दे सकदे आ या इस संघर्ष नूं अगे वधा सकदे आ राइट सो गल हो रही है एक बारी फिर पुष्पिंदर सिंह पात्रा जी दे नाल पुष्पिंदर जी पिछली बारी भी जो तुसी साडे नाल प्रोग्राम विच जुड़े सी बैक इन सितंबर तुसी सानू बहुत ही वधिया तरीके नाल दस्या कि यूनाइटेड स्टेट्स दे विच जो इत्थे दी US डिपार्टमेंट ऑफ एग्रीकल्चर जिथे तुसी 15 तो वध साल तुहाडा एक्सपीरियंस रहा है इस एजेंसी दे विच किस तरह दी सहूलतां ते सिचुएशंस क्रिएट कर दी इत्थे दी एग्रीकल्चर इंडस्ट्री दे नाल वर्सेस इंडिया राइट सो सम प्रीटी बिग कंपैरिजन्स बट मैं कहूँगी कि अज दी डेट दे विच ओ कंपैरिजन्स दी गल नहीं हो रही एक जो किसानी या एग्रीकल्चर इंडस्ट्री दी गल है ओह हुण एक डेमोक्रेसी दी गल बन चुकी है ना खास करके इंडिया दे विच जिथे एक फैक्चुअल तौर ते पूरी दुनिया रैकगनाइज कर रही है कि डेमोक्रेसी नूं खतरा है कि ह्यूमन राइट्स वायलेशंस हो रही हैं कि जो कॉन्स्टिट्यूशनल एक सिटीजन का राइट होंगे इंडिया दे विच जो प्रोटेस्ट करना है उन्हों चैलेंज किया जा रहा है उन्हों सप्रेस किया जा रहा है राइट फ्रीडम ऑफ स्पीच नू खतरा है जर्नलिस्ट नू खतरा हैगा सो जिते डेमोक्रेसी की गल आती है आई मीन यू सेड इट योरसेल्फ डेमोक्रेसी मीन्स गवर्नमेंट फॉर द पीपल बाय द पीपल राइट रिप्रजेंटेटिव गवर्नमेंट इलेक्टेड गवर्नमेंट राइट सो जिथे किसानी मुद्दे की गल हो रही है उत्थे इलेक्शंस दी ते डेमोक्रेसी दी भी गल सानू अज करनी पै रही है सारी चीज़ा कनैक्टेड हैगियां बट इंडिया दे विच जिथे इन्ने आपां कह सकदे आ हज़ारा लाइक हंड्रड्स ऑफ थाउजेंड्स मिलियनस की गिनती दे विच लोग प्रोटेस्ट कर रहे राइट भारत बंद जो होया सी ते इट वाज 250 मिलियन पीपल भारत बंद दे विच उन्होंने पार्टीसिपेट किया नेशन वाइड इंडिया दे विच उदे विच सिर्फ पंजाब या सिख या हरियाणवी नहीं सीगे उदे विच सिर्फ किसान भी नहीं सीगे पूरे इंडिया दे विच सारिया ने पार्टीसिपेट किया सो सरकार या जो लीडरशिप हैगी यू नो उन्होंने ये तरह इस तरह का टर्नआउट इस तरह का इकट्ठ वेख के तुहाडे ख्याल च डर नहीं हुंदा डर नहीं लगता कि साढ़े अगले इलेक्शन दे विच इहदा कोई इंपैक्ट हो सकता है यू नो एंड अगर डर नहीं हैगा दैन वट डज दैट टेल अस अबाउट द इलेक्शंस द इलेक्शन की इंटैग्रिटी बारे सानू की दस सकता है यू आर वेरी राइट जी उन्होंने डर नहीं है बिकॉज in their mind they know they're going to still win
So How that is is that a problem. So possible? Kisani Mudda is not a problem. That is a problem because they think they are going to win. So I think they think even people are going to vote against them. It's going to be for them. And so that's what they think. So, ਸੋਕਅਪ ਲਾ ਉੱਥੇ ਹੋ ਰਿਹਾ ਨਾ ਮਸ਼ੀਨਸ ਰਾਈਟ ਸੋ ਉਹਨਾਂ ਨੂੰ ਪਤਾ ਹੈ ਕਿ ਇੰਨੇ ਲੋਕ ਸਾਡੇ ਉਲਟ ਨੇ ਦੇ ਸਟਿਲ ਇਗਨੋਰ ਦੈਮ ਸੋ ਵਾਟਸ ਗੋਇੰਗ ਬਿਹਾਈਂਡ ਇਟ ਹਾਊ ਕੈਨ ਅ ਗਵਰਨਮੈਂਟ ਇਗਨੋਰ ਸੱਚ ਅ ਹਿਊਜ ਕਰਾਊਡ ਉਹਨਾਂ ਦੇ ਦਿਲ ਦੇ ਵਿੱਚ ਜਾਂ ਉਹਨਾਂ ਦੀਆਂ ਸਕੀਮਾਂ ਦੇ ਵਿੱਚ ਆਲਰੇਡੀ ਹੈਗਾ ਕਿ ਇਹ ਜਿਹੜਾ ਐਡਾ ਵੱਡਾ ਹਜੂਮ ਸਾਡੇ ਉਲਟ ਪ੍ਰੋਟੈਸਟ ਕਰ ਰਿਹਾ ਈਵਨ ਇਫ ਦੇ ਆਰ ਗੋਇੰਗ ਟੂ ਗੋ ਵੋਟ ਅਗੇਂਸਟ ਅਸ ਵੀ ਆਰ ਗੋਇੰਗ ਟੂ ਸਟਿਲ ਵਿਨ ਬਿਕੋਜ਼ ਦੇ ਆਰ ਮੋਨੀਟਰਿੰਗ ਦੇਅਰ ਓਨ ਮਸ਼ੀਨਸ I think this is a big problem. Pushpinder ji, I think jo EVM da ya electronic voting machine da mudda hega India de vich khas karke bahut hi jyada dunga te complex mudda hai te ede bare utthe charcha sunan nu vi mildi hai nahi vi sunan nu mildi. You know, once again, this is a technology versus aam aadmi issue, right? Is vele tode khayal ch ਇਹ ਜੋ ਟੈਕਨੋਲੋਜੀ ਹੈਗੀ ਇੰਡੀਆ ਦੀ ਡੈਮੋਕ੍ਰੇਸੀ ਨੂੰ ਹਰਟ ਕਰ ਰਹੀ ਹੈ ਜਾਂ ਹੈਲਪ ਕਰ ਰਹੀ ਹੈ ਤੇ ਇਹਦਾ ਕੀ ਰੋਲ ਹੋ ਸਕਦਾ ਹੈ ਮੋਰਚੇ ਦੇ ਵਿੱਚ ਨੈਕਸਟ ਰਾਊਂਡ ਆਫ ਇਲੈਕਸ਼ਨਸ ਦੇ ਵਿੱਚ ਦੇਖੋ ਅਸ਼ਮਿਤਾ ਜੀ ਇਹ ਜਿਹੜੀ ਟੈਕਨੋਲੋਜੀ ਹੈ ਆਈ ਡੋਨਟ ਨੋ ਇਹਦੇ ਬੈਕਗ੍ਰਾਉਂਡ ਕੀ ਹੈ ਵੀ ਦੇ ਹੈਡ ਟੂ ਬ੍ਰਿੰਗ ਇਟ ਆਰ ਦੇ ਕੁਡ ਗੋ ਦੇ ਕੁਡ ਸਟਿਲ ਸਟੇ ਅਵੇ ਵਿਦਆਊਟ ਇਟ ਸੋ ਜੇ ਇਵਨ ਇਫ ਦੇ ਹੈਡ ਟੂ ਬ੍ਰਿੰਗ ਇਟ ਸੋ ਦਾ ਬੈਸਟ ਥਿੰਗ ਦੇ ਕੈਨ ਡੂ Let somebody else monitor it. Yes. Why Indian government is monitoring it? Because they are doing favor to themselves. Why it is going on? Why people did not go against it so far? So who would you recommend? I mean, agar Indian government nahi monitor karegi innu, I mean, truly to have an impartial or independent monitoring elections di, agar paave tusi EVM machines hi use kar rahe ho, tode recommendation ki honi chahiye kinu monitor karna chahiye? It should be a third party. I would say, let Germany handle it. Let Russia handle it. Let US handle it. Let somebody else handle it. Outside entity. Well, I don't know about Russia. Russia, the elections are just a sticky subject. I was just saying that it should not be Indian government. That's all I was saying. But I think Germany or Japan. I can trust the government of Thailand, but I cannot trust the government of India at this point. Exactly. Pushpinder Singh Patra ji, always a pleasure. Thank you so much to see apni expertise, apna experience sad naal share kita te. You know, is conversation nu jithe morche de vich stalemate hoya hai, te loka di discussion is cheez nu laike bhi osi cheez te adi hui hai, ki kis tarah innu agge vada sakde haan, te jo supporters han ki kis tarah sadi jeet ho sakdi hai is sangharsh, is ladai de vich. Ode vich tusi ek nava angle add kita aj, ki nai technology hagi ਜੋ ਖਤਰਾ ਪੇਸ਼ ਕਰ ਰਹੀ ਹੈ ਕਿਸਾਨਾਂ ਲਈ ਅਤੇ ਕਿਸਾਨੀ ਮੁੱਦੇ ਲਈ, ਨਾ ਇਹ ਕੈਪੀਟਲਿਜ਼ਮ ਹੈ ਕਿ ਇਹ ਇੱਕ ਸਿੰਪਲ ਤੌਰ 'ਤੇ ਸਰਕਾਰ ਅਤੇ ਲੀਡਰਸ਼ਿਪ ਦਾ ਇਸ਼ੂ ਹੈ ਅਤੇ ਉਹਨਾਂ ਦੇ ਨਾਲ ਹੀ ਰੈਜ਼ੋਲੂਸ਼ਨ ਆਊਗਾ ਜਦੋਂ ਵੀ ਆਉਂਦਾ ਹੈ. ਬਟ ਇਨ ਐਨੀ ਕੇਸ, ਪੁਸ਼ਪਿੰਦਰ ਜੀ, ਥੈਂਕ ਯੂ ਸੋ ਮੱਚ ਅਗੇਨ. ਪਲੀਜ਼ ਤੁਸੀਂ ਵਾਪਸ ਆ ਕੇ ਸਾਡੇ ਨਾਲ ਜੁੜੋ ਇਸ ਮੁੱਦੇ 'ਤੇ, ਹੋਰ ਮੁੱਦਿਆਂ 'ਤੇ. ਹੈਵ ਅ ਗੁੱਡ ਰੈਸਟ ਆਫ ਈਵਨਿੰਗ ਸਰ. ਸਤਿ ਸ਼੍ਰੀ ਅਕਾਲ. ਸਤਿ ਸ਼੍ਰੀ ਅਕਾਲ ਜੀ. ਥੈਂਕ ਯੂ ਐਵਰੀਬਾਡੀ. ਜੀ. ਐਂਡ ਜਾਂਦੇ ਜਾਂਦੇ ਅੱਜ ਆਫਕੋਰਸ ਆਪਾਂ ਕਾਫੀ ਯੂ ਨੋ ਕਿਸਾਨੀ ਮੁੱਦਿਆਂ ਨੂੰ ਲੈ ਕੇ ਡਿਫਰੈਂਟ ਟੋਪਿਕਸ ਨੂੰ ਡਿਸਕਸ ਕੀਤਾ, ਬਟ ਮੈਂ ਅੱਜ ਇੱਕ ਆਪਣੀ ਕਮਿਊਨਿਟੀ ਦੇ ਨਾਲ ਸੰਬੰਧਿਤ ਜੁੜੀ ਹੋਈ ਚੀਜ਼ ਪ੍ਰੋਗਰਾਮ ਦੀ ਐਂਡਿੰਗ ਤੋਂ ਪਹਿਲੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ. ਸਾਡਾ ਜੋ ਇਹ ਚੈਨਲ ਹੈ, ਜਦੋਂ ਸ਼ੁਰੂ ਹੋਇਆ ਸੀ, ਸਾਡਾ ਸਿਰਫ ਇੱਕ ਟੀਚਾ ਸੀਗਾ ਕਿ ਪੰਜਾਬ, ਪੰਜਾਬੀਅਤ ਅਤੇ ਪੰਜਾਬੀ ਮਾਂ ਬੋਲੀ ਨੂੰ ਕਿਸ ਤਰ੍ਹਾਂ ਡਾਇਸਪੋਰਾ ਦੇ ਵਿੱਚ, NRIs ਦੇ ਵਿੱਚ ਆਪਾਂ ਵਰਤਣਾ ਹੈ, ਸ਼ੇਅਰ ਕਰਨਾ, ਤਾਂ ਕਿ ਜੋ ਪੰਜਾਬ ਨੂੰ ਛੱਡ ਕੇ ਇੱਥੇ ਆਏ ਉਹਨਾਂ ਨੂੰ ਵੀ ਕਨੈਕਸ਼ਨ ਮਹਿਸੂਸ ਹੋਏ ਆਪਣੀ ਰੂਟਸ ਦੇ ਨਾਲ, ਬਟ ਜੋ ਅਗਲੀ ਪੀੜ੍ਹੀ ਹੈ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਜੋੜ ਕੇ ਰੱਖਣਾ ਆਪਾਂ ਪੰਜਾਬ ਅਤੇ ਪੰਜਾਬੀਅਤ ਦੇ ਨਾਲ. ਅਤੇ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ, ਸਾਡੇ ਇੱਕ ਵਿਊਅਰ ਵੈਸਟ ਕੋਸਟ ਤੋਂ ਮਨਪ੍ਰੀਤ ਕੌਰ ਨੇ ਮੈਨੂੰ ਰੀਸੈਂਟਲੀ ਕਾਲ ਕਰਕੇ ਸ਼ੋਅ ਦੇ ਵਿੱਚ ਦੱਸਿਆ. ਐਂਡ ਸਭ ਤੋਂ ਪਹਿਲੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਉਹਨਾਂ ਨੂੰ ਦਾਤ ਦਿੰਦੀ ਹਾਂ ਮਨਪ੍ਰੀਤ ਕੌਰ ਜੀ ਨੂੰ, ਕਿ ਤੁਸੀਂ ਯੂ ਨੋ ਨਾ ਕਿ ਸਿਰਫ ਤੁਸੀਂ ਜੁੜੇ ਹੋਏ ਹੋ ਸਾਡੇ ਸੱਭਿਆਚਾਰ, ਸਾਡੀ ਮਾਂ ਬੋਲੀ ਦੇ ਨਾਲ, ਇਸ ਪ੍ਰੋਗਰਾਮ ਅਤੇ ਮੰਚ ਦੇ ਨਾਲ, ਬਟ ਤੁਸੀਂ ਆਪਣੀ ਅਗਲੀ ਪੀੜ੍ਹੀ ਨੂੰ ਜੋੜ ਕੇ ਰੱਖ ਰਹੇ ਹੋ. ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਤੁਹਾਡੇ ਨਾਲ ਇਹ
ਫੋਟੋ ਸ਼ੇਅਰ ਕਰਦੇ ਹੋਏ ਮਨਪ੍ਰੀਤ ਜੀ ਨੇ ਆਪਣੇ ਬੇਟੇ ਦੀ ਫੋਟੋ ਸ਼ੇਅਰ ਕੀਤੀ ਮੈਂ ਕਹਾਂਗੀ ਕਿ ਦਿਸ ਇਜ਼ ਪ੍ਰੋਬਬਲੀ ਮਾਈ ਯੰਗੈਸਟ ਫੈਨ ਰਾਈਟ ਤੁਸੀਂ ਵੇਖ ਸਕਦੇ ਹੋ ਸਕਰੀਨ 'ਤੇ 4 month old 4 months ਦਾ ਕਬੀਰ ਸਿੰਘ ਸਕਰੀਨ 'ਤੇ ਉਹਦੀ ਫੋਟੋ ਹੈ ਅਤੇ ਮਨਪ੍ਰੀਤ ਜੀ ਨੇ ਮੈਨੂੰ ਦੱਸਿਆ ਕਿ ਜਦੋਂ ਵੀ ਮੁੱਦਾ ਆਉਂਦਾ ਹੈ ਤਾਂ ਕਬੀਰ ਵੇਖਦਾ ਹੈ ਸ਼ੋਅ ਨੂੰ ਅਤੇ ਉਹਦੇ ਮੂੰਹ 'ਤੇ ਇੰਨੀ ਕਿਊਟ ਜੀ ਸਮਾਈਲ ਆ ਜਾਂਦੀ ਹੈ ਸੋ ਇਹ ਸ਼ਾਊਟ ਆਊਟ ਕਬੀਰ ਸਿੰਘ ਤੁਹਾਡੇ ਲਈ ਕੀਪ ਵਾਚਿੰਗ ਤੁਸੀਂ ਭਾਵੇਂ 4 months ਦੇ ਹੈਗੇ ਤੁਹਾਨੂੰ ਸਮਝ ਨਹੀਂ ਲੱਗ ਰਹੀ ਆਪਾਂ ਕੀ ਕਹਿ ਰਹੇ ਬਟ ਵਨ ਡੇ ਤੁਹਾਨੂੰ ਸਮਝ ਲੱਗੂਗੀ ਤੁਹਾਡੀ ਮੰਮਾ ਨੇ ਬਹੁਤ ਚੰਗਾ ਕੀਤਾ ਕਿ ਤੁਹਾਨੂੰ ਜੋੜ ਕੇ ਰੱਖਿਆ ਸਾਡੇ ਨਾਲ ਅਤੇ ਤੁਹਾਡੇ ਕਲਚਰ ਦੇ ਨਾਲ ਸੋ ਇੱਕ ਵਾਰੀ ਫਿਰ ਮਨਪ੍ਰੀਤ ਕੌਰ ਜੀ ਅਤੇ ਕਬੀਰ ਸਿੰਘ ਨੂੰ ਸ਼ਾਊਟ ਆਊਟ ਮੇਰੇ ਵੱਲੋਂ ਸਾਡੀ ਪੂਰੀ ਟੀਮ ਵੱਲੋਂ ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ ਅੱਜ ਦੇ ਟੋਪਿਕ ਮੁੱਦੇ ਨੂੰ ਲੈ ਕੇ ਮੇਰੇ ਲਈ ਕੋਈ ਕੁਐਸਚਨਸ ਕਮੈਂਟਸ ਕੰਸਰਨਸ ਪੁਸ਼ਪਿੰਦਰ ਜੀ ਲਈ ਕੋਈ ਤੁਸੀਂ ਸਵਾਲ ਰੱਖਣਾ ਚਾਹੁੰਦੇ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ info@justbroadcasting.com ashmita@justbroadcasting.com ਹੁਣ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ